शमादान। रेडियो पंजाब टुडे सुन रहे सारे श्रोतों का स्वागत है जी। मैं हाँ दलबीर सिंह बराड, हाजिर हाँ प्रोग्राम शमादान लैके। अज दिन है जी वीरवार, जुलाई महीने की 27 तरीक है। तो समा स्टूडियो की घड़ी मुताबक शाम के 6:30 का। तो इस वक्त रेडियो पंजाब टुडे के प्रोग्राम शमादान में साढ़े नाल बठिंडा स्टूडियो तो लाइव जुड़े हुए हो। यह प्रोग्राम सोमवार तो लैके शुक्रवार तक हफ्ते के 5 दिन लाइव प्रसारित किया जाता है। तो हुण कुछ व्यापारक सुनेहे। अमरीका की 1987 तो ला फर्म गैल एंड गैल असाइलम केसा की पैरवी करती आ रही है। तो इन्हों के यत्न सदका हज़ार असाइलम केसा के नाल अमरीकी नागरिक बन चुके हैं। पंजाबी हिंदी के उर्दू च तुसी गैल एंड गैल ला फर्म के नाल राबता कायम कर सकते हो। इन्हां दे चीफ इमीग्रेशन कंसल्टेंट राजवीर सिंह जिन्हां नूं 24 साल का तजर्बा है, तुसी उन्हां नाल फोन पर राबता कायम कर सकते हो। फोन नंबर है जी 7186121188। गैल एंड गैल फर्म का ऑफिस नंबर है जी 2126192859। तुसी वधिया नवा घर जां बिजनेस बनाउणा जां एडिशन करवाउणी है तो वाशिंगटन स्टेट के संपर्क करो गुरिंदर गरेवाल होर 2069415454 206-942-5454। बुककीपिंग, परसनल टैक्सेस, पेरोल एंड पेरोल टैक्सेस, स्टेट टैक्सेस, बिजनेस टैक्स दियां सेवावां लैण दे लई इक्को एक तसली बख्श अदारा एक्यूरेट अकाउंट्स एंड टैक्सेस वाले महेंद्र सोल अते लोकपाल सोल होर 2535208886 ते संपर्क कर सकते हो। 253-528-86। इन्हां दा पता 2415-104 एवन्यू साउथ ईस्ट कैंट वाशिंगटन। तुसी इन्हां नाल पंजाबी विच वी गल कर सकते हो। टी ए मडेरा दा रीफ्रेश ट्रैवल प्लाजा ते फ्यूल कार्ड ना होण ते वी ट्रकर्स लई वड्डी रिपेट। इस तों इलावा देसी घिओ च बणिया पंजाबी खाणा पंजाबी ढाबे ते खा सकते हो। इत्थे पिज़्ज़ा हट, KFC, फैट बर्गर अते होर फूड आउटलैट्स भी ने। तुसी इत्थों अपने बच्चों नूं नाल जाके वी आनंद माण सकते हो। वधेरे जानकारी लई संपर्क करो रवि गरेवाल जां सचिन मलिक होरां नूं 5599034627। लोकेशन हाईवे 99 एग्जिट 144 एवन्यू 7। सियाटल च वाशिंगटन फ्रेट सर्विस नूं ऑनर ऑपरेटर्स दे ड्राइवर दी लोड़ है। चंगा बोनस दे नाल नाल कंपनी होर सहूलतां भी दिंदी है। एक बार संपर्क करो जगदेव संधु होरां दे नाल 2532566924 253-266924 दोस्तों साढ़े नाल प्रोग्राम शमादान दे विच मेरे नाल ने मेरे सहयोगी सीनियर पत्रकार शिवेंद्र जी। शिवेंद्र जी स्वागत है जी, सत श्री अकाल। शुक्रिया जी, मेहरबानी। शिवेंद्र जी प्रधानमंत्री होण करके भी चर्चा च रहिंदे ने ते प्रधानमंत्री नरेंद्र मोदी जी ते विरोधी धिर आमणे सामने ने बेवसाई मता जिहड़ा हैगा किधर नूं लैके जाऊगा गल इंडिया बारे की विचार ने प्रधानमंत्री दे आमो सामने जिहड़ियां विरोधी धिरां होईयां ने की निकल के सामने आ रहा। देखो एक चीज तो स्पष्ट जिहड़ी चीज सामने आ रही हैगी बराड़ साहब आ रही है कि प्रधानमंत्री किसी भी कीमत दे विच ना जवाबदेही नहीं अपनी हैगी, मतलब यकीन रखते हैं कि भी मेरी भी कोई जवाबदेही है, मेरी वचनबद्धता हैगी है जी। समय की भरोसे की वोट आ गया। उन्होंने जिहड़ी गल उत्थे गलियां चौंकां च कहिंदे फिरदे ने उद्घाटन करते फिर जिवें अज राजस्थान बोली है जी, इह गल आ के अज संसद विच बोल देण, पता भी संसद में सवाल होणगे जी ते सवालां दे रूबरू होना नहीं चाहुंदे। ਉਹਦਾ ਇਹ ਵੀ ਕਾਰਨ ਹੈਗਾ ਸਵਾਲਾਂ ਦੇ ਰੂਬਰੂ ਹੋਣਾ ਨਾ ਚਾਹੁੰਦਾ। ਬਹੁਤ ਸਾਰੇ ਬੰਦੇ ਜਿਹੜੇ ਚੰਗੀ ਤਰ੍ਹਾਂ ਜਾਣਦੇ ਨੇ ਜਿਹੜੇ ਜਿਹਨਾਂ ਨੇ ਗੁਜਰਾਤ 'ਚ ਕੰਮ ਕੀਤਾ ਜਿਹੜੇ ਜਰਨਲਿਸਟ ਨੇ ਉਹ ਦੱਸਦੇ ਨੇ ਕਿ ਵੀ ਇੰਨੇ ਜੋ ਕਿ ਹੈ ਹੀ ਨਹੀਂ ਕਿ ਕਾਬਲੀਅਤ ਕਿ ਉਹ ਸਵਾਲਾਂ ਦਾ ਸਾਹਮਣਾ ਕਰ ਸਕਣ। ਗੁਜਰਾਤ ਵਿੱਚ ਵੀ ਆਹੀ ਕਰਦੇ ਹੁੰਦੇ ਸੀਗੇ ਜਦੋਂ ਸਵਾਲ ਜਵਾਬ ਦਾ ਸੈਸ਼ਨ ਆਉਂਦਾ ਸੀਗਾ ਉਦੋਂ ਫਿਰ ਕਹਿ ਦਿੰਦੇ ਹੁੰਦੇ ਸੀ ਪੱਤਰਕਾਰਾਂ ਨੂੰ ਕਿ ਚਲੋ ਖਾਣ ਚੱਲੀਏ, ਚਲੋ ਫਿਰ ਆਪਾਂ ਖਾਣਾ ਤਿਆਰ ਆ ਵਗੈਰਾ ਵਗੈਰਾ। ਸੋ ਇਹੀ ਕਾਰਨ ਜਿਹੜਾ ਹੁਣ ਹੈ ਕਿ ਕੋਈ ਵੀ ਉਹਨਾਂ ਨੇ ਕਦੇ ਪ੍ਰੈਸ ਕਾਨਫਰੰਸ ਨਹੀਂ ਕੀਤੀ, ਲੇਕਿਨ ਜਦੋਂ ਫਿਰ ਉਹ ਆਮ ਜਨ ਸਭਾ ਜਾਂਦੇ ਨੇ ਉਦਾਂ ਹੀ ਉਹੀ ਸਟਾਈਲ ਹੈ ਵੀ ਹਾਂ ਬਈ ਆਹ ਕੰਮ ਹੋਇਆ ਕਿ ਨਹੀਂ ਹੋਇਆ, ਹੱਥ ਖੜਾ ਕਰਕੇ ਦੱਸੋ ਫਿਰ ਐਲਾਨਾ ਕਰੋ। ਜਿਵੇਂ ਕਿ ਅੱਜ ਰਾਜਸਥਾਨ ਦੇ ਵਿੱਚ ਵੀ ਕਿਹਾ ਉਹਦੇ ਵਿੱਚ ਉਹਨਾਂ ਨੇ ਇੰਡੀਆ ਅਲਾਇੰਸ ਨੂੰ ਵੀ ਕਿਹਾ ਵੀ ਇਹ ਦੇਖੋ ਜੀ ਇਹ ਤਾਂ ਇਹ ਕਿਉਂਕਿ UPA ਦੇ ਕਰਤੂਤਾਂ ਕਾਲੀਆਂ ਸੀ ਇਸ ਕਰਕੇ ਇਹਨਾਂ ਨੇ ਨਾਂ ਬਦਲ ਲਿਆ ਜੀ। ਜਾਂ ਫਿਰ ਇਹਨਾਂ ਨੇ ਇਹ ਕਿਹਾ ਕਿ ਦੇਖੋ ਜੀ ਇੱਕ ਲਾਲ ਕਿਤਾਬ ਹੈਗੀ ਉਹਦੇ ਵਿੱਚ ਇਹਨਾਂ ਦੇ ਚੱਠੇ ਜਿਹੜੇ ਹੈਗੇ ਆ ਕਾਲੇ ਕਾਰਨਾਮੇ ਲਿਖੇ ਹੋਏ ਹੈਗੇ ਨੇ। ਹਾਲਾਂਕਿ ਇਹਦਾ ਜਵਾਬ ਰਾਜਸਥਾਨ ਦੇ ਮੁੱਖ ਮੰਤਰੀ ਨੇ ਦਿੱਤਾ ਕਿ
ਭਾਈ ਲਾਲ ਕਿਤਾਬ ਦੀ ਗੱਲ ਛੱਡੋ, ਲਾਲ ਟਮਾਟਰ ਦੀ ਗੱਲ ਕਰੋ ਵੀ ਉਹਦਾ ਕੀ ਹਾਲ ਹੋ ਗਿਆ ਤੇ ਉਹ ਕਿੱਥੇ ਪਹੁੰਚ ਗਿਆ ਹੈਗਾ। ਦੂਜੇ ਪਾਸੇ ਇਹ ਵੀ ਹੈ ਕਿ ਕੱਲ੍ਹ ਜਿਹੜਾ ਅੱਜ ਜਿਹੜਾ ਸਮਾਗਮ ਸੀਗਾ ਰਾਜਸਥਾਨ ਦੇ ਵਿੱਚ, ਪੀਐਮਓ ਦਫ਼ਤਰ ਦੇ ਵੱਲੋਂ ਮੁੱਖ ਮੰਤਰੀ ਨੂੰ ਨੀ ਬੋਲਣ ਦਿੱਤਾ ਗਿਆ। ਮਤਲਬ ਉਸ ਸਮਾਗਮ ਨੂੰ ਵੀ ਇਹਨਾਂ ਨੇ ਆਪਣਾ ਇੱਕ ਪੋਲੀਟੀਕਲ ਸਮਾਗਮ ਬਣਾ ਕੇ ਰੱਖ ਦਿੱਤਾ, ਹਾਈਜੈਕ ਕਰ ਲਿਆ। ਹਾਂਜੀ, ਹਾਈਜੈਕ ਕਰਨਾ ਮਤਲਬ ਆਮ ਤੌਰ ਤੇ ਹੁੰਦਾ ਕਿ ਤੁਸੀਂ ਦੇਖਿਆ ਵੀ ਹੋਣਾ ਵੀ ਕਦੇ ਮੋਦੀ ਤੋਂ ਪਹਿਲਾਂ ਦੇਖ ਲਓ ਵੀ ਜਦੋਂ ਕਦੇ ਕੋਈ ਪ੍ਰਧਾਨ ਮੰਤਰੀ ਉਰੇ ਆਉਂਦਾ ਹੁੰਦਾ ਸੀਗਾ ਪੰਜਾਬ, ਉਹਦੇ ਵਿੱਚ ਉਹਦੇ ਸਵਾਗਤ ਲਈ ਦੋਵੇਂ ਹੀ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ, ਮੌਜੂਦਾ ਮੁੱਖ ਮੰਤਰੀ ਦੋਵੇਂ ਪਾਰਟੀਆਂ ਦੇ ਹੁੰਦੇ ਹੁੰਦੇ ਸੀਗੇ ਜੀ। ਚਾਹੇ ਮਨਮੋਹਨ ਸਿੰਘ ਦਾ ਟਾਈਮ ਦੇਖ ਲਓ ਜਾਂ ਇਸ ਤੋਂ ਪਹਿਲਾਂ ਦਾ ਦੇਖ ਲਓ, ਤੇ ਉਦੋਂ ਫਿਰ ਕੋਈ ਬਹੁਤੀ ਪੋਲੀਟੀਕਲ ਗੱਲ ਵੀ ਨੀ ਹੁੰਦੀ ਹੁੰਦੀ ਸੀ। ਜਿਹੜੇ ਕੰਮ ਦਾ ਉਦਘਾਟਨ ਕਰਨ ਆਉਂਦੇ ਹੁੰਦੇ ਸੀ ਉਹਦੀ ਗੱਲ ਕਰਦੇ ਹੁੰਦੇ ਸੀ। ਇਹਨਾਂ ਨੇ ਤਾਂ ਉੱਥੇ ਵੀ ਆਪਣੇ ਜਿਹੜੇ ਹੈਗੇ ਪਾਰਟੀ ਦੇ ਜਾਂ ਆਪਣੀ ਜਿਹੜੀ ਸਰਕਾਰ ਦੇ ਗੁੱਡੀਆਂ ਬੰਨਣ ਤੇ ਲੱਗ ਗਏ। ਦੂਜੇ ਪਾਸੇ ਬੇਭਰੋਸਗੀ ਦਾ ਮਤਾ ਆ ਗਿਆ, ਆਪਾਂ ਨੂੰ ਪਤਾ ਹੀ ਹੈ ਵੀ ਉਹਦਾ ਮਤਾ ਲੈ ਆਉਂਦਾ ਹੈਗਾ ਵਾ। ਆਸਾਮ ਤੋਂ ਸੰਸਦ ਮੈਂਬਰ ਗੌਰਵ ਗੋਗੋਈ ਨੇ ਮਤਾ ਰੱਖਿਆ, ਇਹਦੇ ਉੱਤੇ ਹੁਣ ਵੋਟਿੰਗ ਹੋਣੀ ਹੈ ਉਹਦੇ ਦਿਨਾਂ ਦੇ ਵਿੱਚ। ਸੰਸਦ ਦੇ ਵਿੱਚ ਜਿਹੜਾ ਮਣੀਪੁਰ ਦੇ ਉੱਤੇ ਲਗਾਤਾਰ ਹੰਗਾਮਾ ਜਾਰੀ ਹੈ ਤੇ ਸ਼ਾਹ ਦੇ ਜਿਹੜੇ ਹੈਗੇ ਆ ਪੱਤਰ ਵਿਚਲੇ ਸ਼ਬਦ ਦੇਸ ਦੀ ਜਿਹੜੀ ਹੈਗੀ ਆ ਤੇ ਸਰਕਾਰ ਦੀ ਜਿਹੜੀ ਕਾਰਵਾਈ ਮੇਲ ਨੀ ਖਾਂਦੀ, ਖੜਗੇ ਨੇ ਸਪਸ਼ਟ ਤੌਰ ਤੇ ਕਹਿ ਦਿੱਤਾ। ਦੂਜੇ ਪਾਸੇ ਇਹ ਵੀ ਸੱਚ ਹੈ ਕਿ ਜਿਹੜਾ ਬੰਦਾ ਸੰਸਦ ਦਾ ਵਿੱਚ ਆਉਣ ਤੋਂ ਡਰਦਾ, ਉਹ ਮਤਲਬ ਗਲੀ ਮੁਹੱਲੇ ਚ ਰਾਇਆਂ ਵਿੱਚ ਸਮਾਗਮ ਕਰ ਉਦਘਾਟਨ ਕਰਦਾ ਹੋਇਆ ਕੁਛ ਨਾ ਕੁਛ ਬੋਲਦਾ ਰਹਿੰਦਾ। ਫਿਲਹਾਲ ਕਹਾਣੀ ਜਿਹੜੀ ਇੱਥੇ ਪਹੁੰਚੀ ਹੋਈ ਜਿਹੜਾ ਬੇਵਸਾਈ ਮਤਾ ਲੈ ਕੇ ਆ ਰਹੇ ਆ ਵਿਰੋਧੀ ਪਾਰਟੀਆਂ ਵਿਰੋਧੀ ਧਿਰਾਂ, ਉਹਨਾਂ ਦਾ ਜਿਹੜਾ ਵਿਵਸਾਈ ਮਤੇ ਵੇਲੇ ਸੰਸਦ ਦੇ ਵਿੱਚ ਹਾਜ਼ਰੀ ਪ੍ਰਧਾਨ ਮੰਤਰੀ ਦੀ ਲਾਜ਼ਮੀ ਯਕੀਨੀ ਹੁੰਦੀ ਹੈ ਜੀ ਕਾਨੂੰਨੀ ਤੌਰ ਤੇ, ਜਾਂ ਪ੍ਰਕਿਰਿਆ ਜੋ ਸੰਸਦ ਦੀ ਚੱਲਦੀ ਹੈ ਜਦੋਂ ਵਿਵਸਾਈ ਮਤਾ ਪੜਿਆ? ਨੈਤਿਕ ਤੌਰ ਤੇ ਹੁੰਦੀ ਹੈ, ਨੈਤਿਕ ਤੌਰ ਤੇ ਹੁੰਦੀ ਹੈ। ਹੁਣ ਇਹ ਨਹੀਂ ਪਤਾ ਵੀ ਇਹ ਉਹਦੇ ਲਈ ਕੀ ਕਰਨਗੇ ਪ੍ਰਧਾਨ ਮੰਤਰੀ, ਕਿਉਂਕਿ ਉਹਦਾ ਕਾਰਨ ਇਹ ਹੁੰਦਾ ਕਿ ਜਿਹਦੇ ਵਿਰੁੱਧ ਉਹ ਹੁੰਦਾ ਮਤਾ ਪੁਰਾਣੇ ਸਮੇਂ ਤੇ ਇਹੀ ਰਿਹਾ ਵੀ ਉਹ ਆਪਣਾ ਢਿੱਲ ਲਾਉਂਦਾ ਹੁੰਦਾ ਵੀ ਇਹ ਮਤਾ ਜਿਹੜਾ ਹੈਗਾ ਧਰਿਆ ਧਰਾਇਆ ਰਹਿ ਜੇ, ਜਾਂ ਫਿਰ ਜਦੋਂ ਬੇਵਿਸ਼ਵਾਸੀ ਦਾ ਮਤਾ ਹੁੰਦਾ ਤਾਂ ਉਸ ਲੀਡਰ ਦੀ ਕੋਸ਼ਿਸ਼ ਹੁੰਦੀ ਹੈ ਜਾਂ ਪ੍ਰਧਾਨ ਮੰਤਰੀ ਦੀ ਕਿ ਮੈਂ ਜਿਹੜੇ ਸਾਰੇ ਸਵਾਲਾਂ ਦੇ ਜਵਾਬ ਦੇਵਾਂ। ਹੁਣ ਜਿਹੜਾ ਬੰਦਾ ਸਵਾਲਾਂ ਦੇ ਜਵਾਬ ਤੇ ਭੇਜੀ ਜਾਂਦਾ ਜੀ, ਉਹਦਾ ਉਹ ਅੱਗੇ ਜਾ ਕੇ ਹੁਣ ਉੱਥੇ ਹਾਜ਼ਰ ਹੋਊਗਾ ਕਿ ਨਹੀਂ ਹੋਊਗਾ ਕੀ ਕਹਿ ਸਕਦੇ ਹਾਂ, ਪਰ ਇੱਕ ਗੱਲ ਹੈਗੀ ਆ ਵੀ ਉਹਦੇ ਵਿੱਚ ਨਾ ਆਮ ਤੌਰ ਤੇ ਜਿਹੜੀ ਪ੍ਰਕਿਰਿਆ ਹੁੰਦੀ ਆ ਵੀ ਐਂਡ ਵਿੱਚ ਪ੍ਰਧਾਨ ਮੰਤਰੀ ਨੂੰ ਬੋਲਣਾ ਪੈਂਦਾ ਹੁੰਦਾ ਸਪੀਚ ਦੇਣੀ ਪੈਂਦੀ ਆ। ਵਿਰੋਧੀ ਧਿਰਾਂ ਵੀ ਸ਼ਾਇਦ ਇਸੇ ਕਰਕੇ ਕੋਸ਼ਿਸ਼ 'ਚ ਨੇ ਕਿ ਇਹ ਵਿਵਸਾਈ ਮਤਾ ਪਤਾ ਉਹਨਾਂ ਨੂੰ ਕਿ ਬਹੁਮਤ ਦੇ ਵਿੱਚ ਆ ਬੀਜੇਪੀ, ਪਰ ਫਿਰ ਵੀ ਉਹਨਾਂ ਦੀ ਤੁਹਾਨੂੰ ਲੱਗ ਰਿਹਾ ਕਿ ਇਹ ਕੋਸ਼ਿਸ਼ ਹੈ? ਉਹਦਾ ਮੇਨ ਕਾਰਨ ਇਹੀ ਹੈ ਕਿ ਉਹ ਚਾਹੁੰਦੇ ਨੇ ਵੀ ਉੱਥੇ ਆ ਕੇ ਕੁਛ ਤਾਂ ਬੋਲੇ, ਇਹ ਕੁਛ ਤਾਂ ਜਿਹੜਾ ਹੈਗਾ ਮੂੰਹ ਚੋਂ ਫੁੱਟੇ। ਪਰ ਹੁਣ ਉਹ ਸਾਨੂੰ ਪਤਾ ਵੀ ਜਦੋਂ ਮੂੰਹ ਚੋਂ ਫੁੱਟਣਾ ਹੈਗਾ ਉਹ ਕੋਈ ਖਾਸ ਨਹੀਂ ਇਹੋ ਜਿਹਾ ਫੁੱਟਣਾ, ਉਹਨੇ ਉਹਨੇ ਉਹੋ ਜਿਹੀਆਂ ਗੱਲਾਂ ਕਰਨੀਆਂ ਜਿਹੜੀਆਂ ਅੱਜ ਰਾਜਸਥਾਨ ਦੇ ਵਿੱਚ ਕੀਤੀਆਂ ਹੈਗੀਆਂ ਨੇ, ਕਿਉਂਕਿ ਐਕਚੁਅਲੀ ਸਾਰਾ ਜ਼ੋਰ ਹੀ ਲੱਗਿਆ ਹੋਇਆ ਨਾ ਇਸ ਮਸਲੇ ਉੱਤੇ ਵੀ ਕਿਵੇਂ ਮਾਮਲਾ ਠੰਡਾ ਪੈ ਜਾਵੇ, ਤੇ ਠੰਡਾ ਪਾਉਣ ਲਈ ਹਰ ਤਰ੍ਹਾਂ ਦੇ ਹਰਬੇ ਵਰਤੇ ਜਾ ਰਹੇ ਜੀ। ਬਿਲਕੁਲ, ਦੂਸਰੀ ਗੱਲ ਜਿਹੜੀ ਵਾਪਸ ਹੜ੍ਹਾਂ ਦੀ ਤਬਾਹੀ ਦੀ ਗੱਲ ਕਰਦੇ ਹਾਂ, ਭਾਵੇਂ ਉਹ ਹਿਮਾਚਲ ਆ, ਹਿਮਾਚਲ ਦੀ ਤਬਾਹੀ ਲਈ ਵੀ ਕੌਣ ਜ਼ਿੰਮੇਵਾਰ ਆ, ਅਤੇ ਗੱਲ ਅੱਗੇ ਪੰਜਾਬ ਦੀ ਵੀ ਆਉਂਦੀ ਆ, ਤਾਂ ਇਹਦੇ ਬਾਰੇ ਕੀ ਤਫਸੀਲ ਦੇ ਵਿੱਚ ਜਾਣਕਾਰੀ ਤੁਹਾਡੇ ਕੋਲ ਆ ਜੀ, ਕੀ ਕਹਿਣਾ ਚਾਹੋਗੇ ਇਹਦੇ ਵਿੱਚ, ਕੌਣ ਜ਼ਿੰਮੇਵਾਰ? ਹਿਮਾਚਲ ਦੇ ਵਿੱਚ ਤਾਂ ਕਾਫੀ ਤਬਾਹੀ ਹੋ ਰਹੀ ਹੈ। ਸ਼ਿਮਲਾ ਦੇ ਜ਼ਿਲ੍ਹੇ ਦੇ ਰਾਮਪੁਰ ਸਬ ਡਿਵੀਜ਼ਨ ਦੇ ਵਿੱਚ ਬੱਦਲ ਫਟ ਗਿਆ, ਇੱਕ ਸਕੂਲ, ਦੋ ਘਰ ਤੇ ਖੇਤਾਂ ਦਾ ਨੁਕਸਾਨ ਹੋਇਆ ਜੀ। ਜ਼ਮੀਨ ਖਿਸਕਣ ਦੇ ਕਰਕੇ ਖਬਰਾਂ ਆ ਰਹੀਆਂ ਨੇ ਵੀ ਉੱਥੇ ਕਈ ਸਾਰੇ ਕੌਮੀ ਮਾਰਗ ਨੇ, ਘੱਟੋ ਘੱਟ 5 ਕੌਮੀ ਮਾਰਗ ਬੰਦ ਹੋ ਚੁੱਕੇ ਹੈਗੇ ਨੇ ਜੀ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਕਾਫੀ ਸਾਰੇ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਜਿਵੇਂ ਭੇਡਾਂ, ਬੱਕਰੀਆਂ, ਉੱਥੇ ਜਿਹੜੇ ਆਮ ਲੋਕਾਂ ਦੀਆਂ ਪਸ਼ੂ ਨੇ ਇਹ, ਉਹਨਾਂ ਦਾ ਨੁਕਸਾਨ ਹੋਇਆ। ਇਹਦੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਮੌਸਮ ਅੱਗੇ ਵੀ ਖਰਾਬ ਰਹਿਣ ਦੀ ਉਮੀਦ ਆ। ਚੰਬਾ, ਕਾਂਗੜਾ, ਸ਼ਿਮਲਾ, ਸਿਰਮੌਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਵੀ ਕਿਸੇ ਸਮੇਂ ਵੀ ਇਹ ਆ ਸਕਦਾ, ਤੇ ਨਦੀਆਂ ਦੇ ਜਿਹੜੇ ਨਾਲ ਵਸੇ ਹੋਏ ਲੋਕ ਨੇ ਉਹਨਾਂ ਨੂੰ ਵੀ ਚੇਤਾਵਨੀ ਹੈ, ਤੇ ਇਸ ਇਲਾਕੇ ਨੂੰ ਕਿਹਾ ਗਿਆ ਵੀ ਤੁਸੀਂ ਭਾਈ ਛੇਤੀ ਖਾਲੀ ਕਰਕੇ ਚਲੇ। ਸੋ ਇਹ ਹੈਗੀ ਇੱਕ ਪੱਖ ਜਿਹਨੂੰ ਆਪਾਂ ਕਹਿੰਦੇ ਹਾਂ ਜੀ। ਦੂਸਰੀ ਚੀਜ਼ ਹੈਗੀ ਆ ਵੀ ਜਿਹੜਾ ਲਗਾਤਾਰ ਨੁਕਸਾਨ ਹੋ ਰਿਹਾ ਹਿਮਾਚਲ ਦੇ ਵਿੱਚ, ਉਹਦੀ ਭਰਪਾਈ ਫਿਲਹਾਲ ਕਾਫੀ ਮੁਸ਼ਕਿਲ ਹੈਗੀ ਆ, ਤੇ ਇਹਦੇ ਵਿੱਚ ਹੁਣ ਚੱਲਦਾ ਹੈਗਾ ਸੈਂਟਰ ਦੀ ਸਰਕਾਰ ਨੇ ਦੇਣਾ ਉਹੀ ਆ ਰਿਹਾ। ਇਹ ਗੱਲ ਹਿਮਾਚਲ ਮੁੱਖ ਮੰਤਰੀ ਨੇ ਵੀ ਗੱਲਾਂ ਗੱਲਾਂ ਚੱਕ ਦਿੱਤੀ ਹੈ, ਇਹ ਗੱਲ ਹੁਣ ਸੰਕੋਚ ਵੀ ਕਰ ਰਿਹਾ। ਹਾਲਾਂਕਿ ਸੈਂਟਰ ਨੇ ਜਿਹੜਾ ਥੋੜਾ ਮੋਟਾ ਰੁਪਈਆ ਦਿੱਤਾ ਉਹ ਕੁਛ ਵੀ ਨਹੀਂ ਹੈਗਾ, ਉਹ ਨਥਿੰਗ ਆ ਮਤਲਬ, ਕਿਉਂਕਿ ਨੁਕਸਾਨ ਸਭ ਤੋਂ ਵੱਧ ਹਿਮਾਚਲ ਪ੍ਰਦੇਸ਼ ਦਾ ਹੋ ਚੁੱਕਾ ਹੈਗਾ। ਸੋ ਇਸ ਕਰਕੇ ਹਿਮਾਚਲ ਪ੍ਰਦੇਸ਼ ਦਾ ਜਿਹੜਾ ਨੁਕਸਾਨ ਹੈ ਉਹਦੇ ਲਈ ਨਾ ਉਹਨੂੰ ਮੁੜ ਉਭਰਨ ਲਈ ਬਹੁਤ ਟਾਈਮ ਲੱਗੇਗਾ ਜੀ।
जी ते पंजाब दा जे कर देखे जावे हालात जिहड़े हड़ां दे इहदे वी वध तों वध जिहड़े हैगे आ उह अगले फेज़ दे विच वी किहो जिहा रूप धारण करनगे। पंजाब दे तबाही दी गल करिए, हड़ां दी गल करिए, डैम जिहड़े हैगे ओवरफ्लो दिखी जांदे आ शुभेंद्र जी, पाणी होर छड्डिया जा रहा, खतरा टलिया या कित्थे है, की स्थिति है तुहाडी नज़र दे विच? एक तो ये गल है कि पंजाब में हालत कर मोटे तौर पर एक अंदाजा किन्ना नुकसान होया, इहदा कोई हले सरकारी तौर पर उत्ते कोई तथ्य नहीं इकट्ठे किए गए जी। हाले 23 तरीक नूं पंजाब दे मुख्यमंत्री ने कहा कि लगभग 1000 करोड़ रुपये का नुकसान हो, पर इहदे बावजूद पंजाब नूं हले हड़ां वाला सूबा नहीं घोषित किया गया पंजाब सरकार वालों जी। 31 तरीक नूं हुण मीटिंग हो रही है इहनां दी, कैबिनेट मीटिंग, शायद उहदे विच कुछ इहो जिहा कुछ किया जाए, क्योंकि जो तुम हड़ सूबा प्रभावित सूबा घोषित हो जाए तो सेंटर वालों होर फंड मिल जाता, हाल की घड़ी 218 करोड़ रुपया मिले सेंटर वालों ऐलान होया जा मिले, ये भी अलग अलग का अलग अलग व्यू आ सरकार का है भी ये नहीं जी गड़बड़ हुई है, हले दिता नहीं चंगी तरह। सुनील जाखड़ कह रहे हैं बीजेपी वाले के जे 218 करोड़ रुपया सरकार आप घट मारी बैठी है पहले ये खर्च करे, तो इदा के वक् वक् तरह के व्यू साढ़े को सामने आए है ना ये दूर, लेकिन जो सूबा घोषित हो जूगा फिर ज्यादा आ जूगा। पर एक चीज होर जो मैं कल ही मेरे सामने एक तथ्य होर आया कि जो सेंटर ने पैसा दिता भी है ना उहदे विच भी तो गड़बड़ की हैगी है पंजाब नूं देण दे विच, क्योंकि उस दिन हिमाचल नाल भी इदा ही होया, जिहड़ा NDRF का फंड है उहदे विच भी काफ़ी इन्होंने कटौतियां कटूतियां कीतियां, जिवें उदाहरण के तौर के उत्ते पिछले समय के जिहड़ा हैगा जिहड़ा इन्हां नूं जो फंड आना सी जिवें पंजाब 218 करोड़ दिता, हरियाणा 16 दिता, लेकिन इस तों पहलां जे गुजरात दे भी दिता होया तां गल करिए जो गुजरात हड़ा आए थी दिक्कत आई थी तो 584 करोड़ सी, महाराष्ट्र 420 करोड़ रुपया सीगा ये मतलब दिता गया है, जबकि ये जो कट कुट लगे काफ़ी दिते गए हैं नहीं। सो इस तरह मैं लगता है भी ये काफ़ी व्डिया उस फंड के भी दिक्कत ने, तो एक मेरे को लिस्ट पई है कल ही एक दोस्त ने मैनू भेजी थी कि किमें जोड़ा है जोड़ा है ये फंड के ਹੋਰ ਸਟੇਟਸ ਨੂੰ ਕਿੰਨਾ ਮਿਲਿਆ ਤੇ ਜਿਹੜੇ ਮੌਜੂਦਾ ਹਿਮਾਚਲ ਨੂੰ ਜਾਂ ਜਿਹੜੇ ਜਿਹੜੇ ਉਹ ਸੂਬੇ ਨੇ ਜਿਹੜੇ ਬਿਨਾਂ ਇਹਦੇ ਤੋਂ ਹੈਗੇ ਨੇ BJP ਗਵਰਨਮੈਂਟ ਤੋਂ ਬਿਨਾਂ ਨੇ ਉਹਨਾਂ ਦੇ ਵਿੱਚ ਕਾਫ਼ੀ ਫਰਕ ਹੈਗਾ ਵਾ। ਸੋ ਇਸ ਕਰਕੇ ਇਹਦੇ 'ਤੇ ਸਵਾਲ ਉੱਠ ਰਹੇ ਨੇ, ਪਰ ਇਹਦਾ ਜਿਹੜਾ ਨੁਕਸਾਨ ਹੈ ਤੁਹਾਡਾ ਸਵਾਲ ਸੀਗਾ ਨੁਕਸਾਨ ਹਾਲੇ ਹੋਰ ਜ਼ਿਆਦਾ, ਕਿਉਂਕਿ ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਇੱਕ ਤਾਂ ਸਤਲੁਜ ਦੀ ਮਾਰ ਪੈ ਰਹੀ ਹੈ ਫਿਰ ਰਾਵੀ ਵੀ ਭਰਿਆ ਹੋਇਆ ਹੈਗਾ, ਅਤੇ ਇਸ ਕਰਕੇ ਕਾਫ਼ੀ ਨੁਕਸਾਨ ਹੋਇਆ ਹੁਣ ਤੱਕ ਪੰਜਾਬ ਵਿੱਚ 42 ਤੋਂ ਉੱਤੇ ਮੌਤਾਂ ਹੋ 42-45 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ ਅਤੇ 19-20 ਦੇ ਕਰੀਬ ਬੰਦੇ ਜ਼ਖਮੀ ਹੋਏ ਨੇ ਹੜ੍ਹਾਂ ਦੇ ਨਾਲ, ਹਾਲੇ ਤੱਕ ਫਸਲ ਕਿੰਨੀ ਨੁਕਸਾਨੀ ਗਈ ਹੈ ਇਹਦਾ ਕੋਈ ਸਹੀ ਹਿਸਾਬ ਨਹੀਂ, ਕਿਉਂਕਿ ਕੁਛ ਚਿਰ ਪਹਿਲਾਂ ਮੰਤਰੀ ਜਿੰਪਾ ਹੋਰਾਂ ਨੇ ਕਿਹਾ ਸੀਗਾ ਕਿ ਅਸੀਂ ਇਹਦਾ ਹਾਲੇ ਜ਼ਮੀਨੀ ਰਿਪੋਰਟਾਂ ਤਿਆਰ ਕਰ ਰਹੇ ਹਾਂ ਅਤੇ ਉਸ ਤੋਂ ਬਾਅਦ ਵਿੱਚ ਅਸੀਂ ਸਹੀ ਅੰਦਾਜ਼ਾ ਦੱਸ ਸਕਦੇ ਹਾਂ ਵੀ ਕਿੰਨਾ ਨੁਕਸਾਨ ਹੋਇਆ। ਅਤੇ ਕੱਲ੍ਹ ਪੰਜਾਬ ਦੇ ਰਾਜਪਾਲ ਵੀ ਹੜ੍ਹਾਂ ਦੇ ਕਰਕੇ ਜਿਹੜਾ ਖਰਾਬਾ ਹੋਇਆ ਉਹਦਾ ਜਾਇਜ਼ਾ ਲੈਣ ਲਈ ਪੁੱਜੇ ਸੀ ਅਤੇ ਇਹ ਵੀ ਕਿਹਾ ਵੀ ਛੇਤੀ ਕੇਂਦਰੀ ਟੀਮ ਵੀ ਉਰੇ ਆਊਗੀ ਅਤੇ ਮੈਂ ਇਹ ਸਾਰਾ ਕੁਛ ਜਿਹੜਾ ਉਰੇ ਆਇਆ ਵਾਂ ਉਹ ਮੈਂ ਜਾ ਕੇ ਅੱਗੇ ਜਾ ਕੇ ਜਿਹੜਾ ਹੈਗਾ ਦਊਂਗਾ ਕੇਂਦਰ ਸਰਕਾਰ ਤੱਕ ਗੱਲ ਕੁਛ ਦੱਸਦਾ। ਇੱਕ ਮੇਰਾ ਹੋਰ ਸਵਾਲ ਜਿਹੜਾ ਰਾਜਪਾਲ ਹੋਣਾ ਦੀ ਗੱਲ ਕੀਤੀ ਹੈ ਤੁਸੀਂ, ਪੰਜਾਬ ਦੇ ਰਾਜਪਾਲ ਅਤੇ ਪੰਜਾਬ ਸਰਕਾਰ ਦੇ ਦੁਆਰਾ ਜਿਹੜੀ ਇੱਕ ਵਾਤਾਵਰਨ ਸਿਰਜਿਆ ਗਿਆ ਜਿਹੜਾ ਵਿਰੋਧਾਭਾਸ ਵਾਲਾ, ਇਹ ਲੱਗਦਾ ਕਿ ਹੜ੍ਹ ਮਾਰੇ ਪ੍ਰਭਾਵਿਤ ਇਲਾਕਿਆਂ ਨੂੰ ਪੰਜਾਬ ਨੂੰ ਜਿਹੜਾ ਹੈਗਾ ਇਹ 'ਤੇ ਕੋਈ ਪ੍ਰਭਾਵ ਪਊਗਾ ਜਦੋਂ ਕੱਲ੍ਹ ਨੂੰ ਕੋਈ ਫੰਡ ਜਾਂ ਰਾਹਤ ਦੇਣ ਦੀ ਗੱਲ ਉੱਠਦੀ ਹੈ, ਤਾਂ ਲੱਗਦਾ ਕਿ ਇਹਨਾਂ ਦੋਵਾਂ ਦੇ ਰਿਸ਼ਤੇ ਜਿਹੜੇ ਹੈਗੇ ਆ ਖਟਾਸ ਵਾਲੇ ਆ ਅਤੇ ਕੋਈ ਨੁਕਸਾਨ ਵੀ ਹੋ ਸਕਦਾ ਹੜ੍ਹਾਂ ਦੇ? ਜਿਹੜਾ ਰਾਜਪਾਲ ਕੋਈ ਕ੍ਰੈਡਿਟ ਲਊਗਾ ਉਹ ਸਿੱਧੀ ਗੱਲ ਸੈਂਟਰ ਸਰਕਾਰ ਨੂੰ ਦਊਗਾ, ਜੇਕਰ ਪੰਜਾਬ ਸਰਕਾਰ ਲੈਣਾ ਚਾਹੂਗੀ ਉਹ ਕਹੂਗੀ ਕਿ ਇਹਦੇ ਵਿੱਚ ਅਸੀਂ ਆਪਣਾ ਸਿਰ ਜੋੜਿਆ ਹੈਗਾ ਵਾ, ਅਸੀਂ ਮਿਹਨਤ ਕੀਤੀ ਆ, ਪਰ ਇਹਨਾਂ ਦੋਵਾਂ ਦੀ ਖਟਾਸ ਕਰਕੇ ਕੋਈ ਨੁਕਸਾਨ ਨਹੀਂ ਹੁੰਦਾ, ਪਰ ਉਹ ਨੁਕਸਾਨ ਹੋਰ ਢੰਗ ਨਾਲ ਜ਼ਰੂਰ ਹੋ ਸਕਦਾ ਜਿਹੜਾ ਇੱਕ ਵੱਡਾ ਪਹਿਲੂ ਆ ਜੋ ਕਿ ਪੰਜਾਬ ਤੋਂ ਬਾਕੀ ਸੂਬਿਆਂ ਉੱਤੇ ਵੀ ਲਾਗੂ ਹੁੰਦਾ ਕਿ ਜੋ ਬੀਜੀ ਗੈਰ ਭਾਜਪਾਈ ਸੂਬੇ ਹੈਗੇ ਉੱਥੇ ਦੀਆਂ ਸਰਕਾਰਾਂ ਨੂੰ ਇਹ ਫੰਡ ਘੱਟ ਦੇ ਰਹੇ ਨੇ ਜਾਂ ਕਟੌਤੀਆਂ ਕਰ ਰਹੇ ਨੇ ਫੰਡਾਂ ਦੇ ਵਿੱਚ, ਅਤੇ ਜਿਹੜੀਆਂ ਭਾਜਪਾਈ ਸਰਕਾਰਾਂ ਉਹਦੇ ਉੱਤੇ ਪੂਰੇ ਮਿਹਰਬਾਨ ਹੋਏ ਨੇ, ਇਹ ਚੀਜ਼ ਹੋ ਸਕਦੀ ਹੈ। ਇੱਕ ਚੀਜ਼ ਹੋਰ ਸੁਵਿੰਦਰ ਜੀ ਦੇਖਣ ਜਾ ਰਹੀ ਹੈ ਕਿ ਸਾਰੀਆਂ ਪੰਜਾਬ ਦੀ ਕੋਈ ਵੀ ਪਾਰਟੀ ਜਿੱਤੇ
केंद्र जिहड़ी हैगी है उहदा हथ उत्ते रहिंदा दबदबा उत्ते रहिंदा सारियां पार्टियां दा कोई भी नुमाइंदा जिहड़ा हैगा पंजाब दी बांह फड़न नहीं आया कोई हाँ दा नारा मारन नहीं आया इहनूं तुसीं किवें देखदे हो ਉਹਦਾ ਕਾਰਨ ਇਹੀ ਹੈ ਕਿ ਅਸਲ 'ਚ ਲੋਕਾਂ ਨਾਲ ਟੁੱਟੇ ਹੋਏ ਹੈਗੇ ਨੇ ਕਿਉਂਕਿ ਸਾਰਾ ਕੰਮ ਆਪਾਂ ਪਹਿਲਾਂ ਵੀ ਦੇਖਦੇ ਰਹੇ ਹਾਂ ਕਿ ਉਹ ਕੰਮ ਜਿਹੜਾ ਹੈਗਾ ਲੋਕ ਆਪਣੇ ਵਿਚਾਰੇ ਜ਼ੋਰ 'ਤੇ ਕਰਦੇ ਰਹੇ ਨੇ ਪੋਲੀਟੀਕਲ ਪਾਰਟੀਆਂ ਉਦੋਂ ਹੀ ਪਰਚੀਆਂ ਜਾਂਦੀਆਂ ਹੁੰਦੀਆਂ ਜਦੋਂ ਲੋਕਾਂ ਦੇ ਉੱਤੇ ਨਾ ਕੋਈ ਵੱਡੀ ਵਿਪਤਾ ਪੈਂਦੀ ਆ ਉਦੋਂ ਹੀ ਪਤਾ ਲੱਗਦਾ ਵੀ ਇਹ ਸਹੀ ਲੋਕਾਂ ਦੀਆਂ ਕਿੰਨੀਆਂ ਧਿਰਾਂ ਹੈਗੀਆਂ ਨੇ ਅਤੇ ਜਦੋਂ ਇਹ ਲੋਕਾਂ ਦੀ ਵਿਪਤਾ ਦੇ ਉੱਤੇ ਆਉਂਦੀਆਂ ਨਹੀਂ ਹੈਗੀਆਂ ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੇ ਕੁ ਇਹ ਲੋਕ ਪੱਖੀ ਹੁੰਦੇ ਨੇ ਲੋਕ ਜੀ ਦੂਜੀ ਗੱਲ ਜਿਹੜੀ ਆ ਈਡੀ ਜਿਹੜਾ ਹੈਗਾ ਈਡੀ ਦਾ ਮਾਮਲਾ ਕਾਫੀ ਭਖਿਆ ਹੋਇਆ ਸੀਗਾ ਕਾਰਜਕਾਲ ਦਾ ਜਿਹੜਾ ਮਿਸ਼ਰਾ ਜੀ ਦੇ ਨਿਰਦੇਸ਼ਕ ਦੇ ਤੌਰ 'ਤੇ ਇਹ ਮਾਮਲਾ ਹੁਣ ਕਿਹੜੀ ਸਥਿਤੀ ਦੇ ਵਿੱਚ ਆ ਕੀ ਕੋਈ ਨਵੀਂ ਅਪਡੇਟਸ ਆ ਜੀ ਇਹਦੇ ਬਾਰੇ ਹੁਣ ਇਹ ਹੈ ਕਿ ਸਿੱਧੀ ਜੀ ਗੱਲ ਹੈਗੀ ਹੈ ਕਿ ਉਹਨਾਂ ਨੇ ਪੁੱਛਿਆ ਸੀਗਾ ਸੁਪਰੀਮ ਕੋਰਟ ਨੇ ਕਿ ਭਾਈ ਤੁਹਾਨੂੰ ਹੋਰ ਕੋਈ ਬੰਦਾ ਨਹੀਂ ਮਿਲਦਾ ਹੈਗਾ ਇਸੇ ਨੂੰ ਵਾਰ ਵਾਰ ਜਿਹੜਾ ਲੱਗੇ ਹੋਏ ਹੈਗੇ ਜੀ ਤੇ ਦੂਜੇ ਪਾਸੇ ਹੁਣ ਸਰਕਾਰ ਨੇ ਦੁਬਾਰੇ ਅਰਜ਼ੀ ਕੀਤੀ ਹੈ ਜੀ ਦੇਖੋ ਜੀ ਜਿਹੜਾ ਇਹ ਮਿਸ਼ਰੇ ਹੁਣੇ ਹੈਗੇ ਨੇ ਇਹਨਾਂ ਨੂੰ ਤੁਸੀਂ ਦੁਬਾਰਾ ਕਹਿੰਦੇ ਨੇ ਕਿ ਹਾਲੇ ਕੁਛ ਚਿਰ ਦੀ ਹੋਰ ਰਹਿਤ ਦੇਵੋ ਵੀ ਇਹ ਬਣੇ ਰਹਿਣ ਉਹਦੇ ਵਿੱਚ ਈਡੀ ਦੇ ਡਾਇਰੈਕਟਰ ਦੇ ਵਾਧੇ ਲਈ ਸੁਪਰੀਮ ਕੋਰਟ 'ਚ ਅਰਜ਼ੀ ਦਿੱਤੀ ਹੈ 15 ਅਕਤੂਬਰ ਤੱਕ ਕਾਰਜਕਾਲ ਦਾ ਵਾਧਾ ਮੰਗਿਆ ਹੈਗਾ ਕੇਂਦਰ ਨੇ ਨਾਲ ਦੀ ਨਾਲ ਐਨਫੋਰਸਮੈਂਟ ਡਾਇਰੈਕਟੋਰੇਟ ਦੇ ਡਾਇਰੈਕਟਰ ਜਿਹੜਾ ਸੰਜੇ ਕੁਮਾਰ ਮਿਸ਼ਰਾ ਦੇ ਕਾਰਜਕਾਲ ਦੇ ਵਾਧੇ ਨੂੰ ਸੁਪਰੀਮ ਕੋਰਟ ਦੇ ਵਿੱਚ ਗੈਰ ਕਾਨੂੰਨੀ ਠਹਿਰਾਏ ਜਾਣ ਤੋਂ ਕੋਈ ਤਰ੍ਹਾਂ ਬਾਅਦ ਹੀ ਲੱਗੇ ਹੋਏ ਨੇ ਅਤੇ ਇਹਦੇ ਨਾਲ ਦੀ ਨਾਲ ਪੂਰੀ ਤਰ੍ਹਾਂ ਬਾਹਰ ਲਾਇਆ ਹੋਇਆ ਹਾਲ 'ਚ ਕਿਹੜੀ ਸੁਪਰੀਮ ਕੋਰਟ ਨੇ ਮਾਮਲਾ ਰਾਖਵਾਂ ਰੱਖ ਲਿਆ ਇਹਦੇ 'ਤੇ ਭਾਵੇਂ ਕਿ ਅੱਜ ਤਾਨਾ ਵੀ ਦੇ ਦਿੱਤਾ ਵੀ ਭਾਈ ਕੀ ਚੱਕਰ ਹੈ ਵੀ ਤੁਹਾਨੂੰ ਕੋਈ ਹੋਰ ਬੰਦਾ ਨਹੀਂ ਮਿਲਦਾ ਹੈਗਾ ਅਤੇ ਹੁਣ ਇਹ ਸਵਾਲ ਇਹੀ ਹੈ ਵੀ ਕਿਉਂਕਿ ਇਹਦਾ ਕਾਰਨ ਕੀ ਹੈ ਕਿ ਅੰਦਰੋਂ ਤਾਂ ਖਬਰ ਇਹ ਵੀ ਹੈ ਵੀ ਨਵੰਬਰ ਤੱਕ ਕਹਿੰਦੇ ਨੇ ਵੀ ਇਹਦਾ ਕਾਰਜਕਾਲ ਵਧਾ ਦਿੱਤਾ ਜਾਵੇ ਕਿਉਂਕਿ ਨਵੰਬਰ ਤੱਕ ਜੋ ਦੂਜੇ ਸੂਬੇ 'ਚ ਵਿਧਾਨ ਸਭਾ ਦੀ ਇਲੈਕਸ਼ਨ ਆਉਣੀ ਹੈ ਉਹਦੇ ਵਿੱਚ ਇਹ ਕੋਸ਼ਿਸ਼ ਕਰ ਸਕਣ ਵੀ ਕਿਉਂ ਨਾ ਅਸੀਂ ਵਿਰੋਧੀ ਪਾਰਟੀ ਨੂੰ ਦੱਸਿਆ ਜਾਵੇ ਈਡੀ ਦੇ ਸਹਾਰੇ ਓਕੇ ਕਿ ਹੁਣ ਪੁਰਾਣਾ ਪਰਚਿਆ ਹੋਇਆ ਬੰਦਾ ਹੈਗਾ ਇਹ ਕੰਮ ਆਊਗਾ ਅਤੇ ਦੂਜੇ ਬੰਦੇ ਹਲੇ ਕੰਮ ਆਉਣ 'ਚ ਟਾਈਮ ਲੱਗੂਗਾ ਇਹ ਚੀਜ਼ ਹੈ ਜਿਹੜਾ ਇਹ ਰੁੱਖ ਅਖਤਿਆਰ ਕੀਤਾ ਜਾਂਦਾ ਜੀ ਆਪਦੇ ਫੇਵਰੇਟ ਅਫਸਰਾਂ ਵਾਲਾ ਇਹਦੇ ਨਾਲ ਵਿਰੋਧੀ ਪਾਰਟੀਆਂ ਵੀ ਜਿਹੜੀਆਂ ਪਹੁੰਚ ਕਰਦੀਆਂ ਜੀ ਫਿਰ ਜਦੋਂ ਇਹਨਾਂ ਦੇ ਇੱਦਾਂ ਦੇ ਫੈਸਲੇ ਆਉਂਦੇ ਆ ਸੁਪਰੀਮ ਕੋਰਟ ਦੇ ਇਹਦੇ ਵਿੱਚ ਤਾਂ ਹੁਣ ਆਏ ਕਹਾਣੀ ਸੀ ਨਾ ਵੀ ਇੱਕ ਤਾਂ ਬੰਦਾ ਡਿਜ਼ਰਵ ਨਹੀਂ ਕਰਦਾ ਸੀ ਡਿਜ਼ਰਵ ਕਰਦੇ ਹੋਏ ਬੰਦੇ ਨੂੰ ਲਿਆਂਦਾ ਗਿਆ ਫਿਰ ਇਹਦਾ ਸਮਾਂ ਪੂਰਾ ਹੋ ਗਿਆ ਸਮਾਂ ਪੂਰਾ ਹੋਣ ਤੋਂ ਬਾਅਦ ਵੀ ਇਹਨੂੰ ਕਹਿੰਦੇ ਲਾਈ ਰੱਖੋ ਜੀ ਅਤੇ ਇਹ ਸਿੱਧੀ ਕਹਾਣੀ ਇਹ ਹੈਗੀ ਆ ਵੀ ਇਹਦੇ ਤੋਂ ਅੱਛਾ ਉਦੋਂ ਬਾਅਦ ਵਿੱਚ ਜਦੋਂ ਸੁਪਰੀਮ ਕੋਰਟ ਨੇ ਨਿਯੁਕਤੀ ਦੇ ਵਿੱਚ ਵਾਧਾ ਕੈਂਸਲ ਕਰਤਾ ਸੀ ਜੀ ਉਦੋਂ ਅਮਿਤ ਸ਼ਾਹ ਦਾ ਬਿਆਨ ਦੇਖੋ ਉਹ ਕਹਿੰਦਾ ਕੋਈ ਗੱਲ ਨਹੀਂ ਸਰ ਅਸੀਂ ਆਪਣਾ ਕੰਮ ਕਰਦੇ ਰਹਾਂਗੇ ਆਪਣਾ ਕੰਮ ਮਤਲਬ ਜਿਹੜਾ ਵਿਰੋਧੀ ਧਿਰਾਂ ਨੂੰ ਤੰਗ ਕਰਨ ਵਾਲਾ ਕੰਮ ਸੀਗਾ ਵੀ ਉਹ ਅਸੀਂ ਉਹ ਸਾਨੂੰ ਕੋਈ ਰੋਕ ਨਹੀਂ ਸਕਦਾ ਹੈਗਾ ਇਹਦਾ ਮਤਲਬ ਤੁਸੀਂ ਸੁਪਰੀਮ ਕੋਰਟ ਨੂੰ ਟਿੱਚ ਕਰਦੇ ਦਿਖਾਉਣੇ ਹੈਗੇ ਹੋ ਟਿੱਚ ਜਾਣਦੇ ਹੋ ਸੋ ਇਸ ਕਰਕੇ ਨਾ ਮੈਨੂੰ ਇਹ ਲੱਗਦਾ ਹੈਗਾ ਵੀ ਵਿਰੋਧੀ ਧਿਰਾਂ ਇਹਦਾ ਇੱਕ ਵਿਰੋਧ ਹੀ ਕਰ ਸਕਦੀਆਂ ਹੋਰ ਜ਼ਿਆਦਾ ਕੁਛ ਨਹੀਂ ਕਿਉਂਕਿ ਵਿਰੋਧੀ ਧਿਰਾਂ ਨੂੰ ਤਾਂ ਇਹਨਾਂ ਨੇ ਈਡੀ ਸੀਡੀ ਦੇ ਜ਼ਰੀਏ ਤੰਗ ਕਰਨਾ ਹੈਗਾ ਉਹ ਵਿਰੋਧੀ ਧਿਰਾਂ ਨੇ ਜਿਹੜੀਆਂ ਆਪਣਾ ਉਹ ਰੋਲ ਨਿਭਾ ਰਹੀਆਂ ਪਹਿਲਾਂ ਅਲੱਗ ਅਲੱਗ ਹੋ ਕੇ ਨਿਭਾ ਰਹੀਆਂ ਸੀ ਹੁਣ ਜਦੋਂ ਇੰਡੀਆ ਅਲਾਇੰਸ ਬਣ ਗਿਆ ਇਹਦੇ ਵਿੱਚ ਕਈ ਸਾਰੇ ਪਾਰਟਨਰ ਆ ਗਏ ਉਹ ਮੈਨੂੰ ਲੱਗਦਾ ਉਹਦੇ ਨਾਲ ਥੋੜ੍ਹੀ ਮਜ਼ਬੂਤੀ ਮਿਲੂਗੀ ਆਵਾਜ਼ ਥੋੜ੍ਹੀ ਜਿਹੀ ਉਹ ਤਕੜੀ ਹੋ ਜਾਊਗੀ ਹੁਣ ਐਂ ਹੋਊਗਾ ਵੀ ਕਈ ਜਾਣੇ ਇਕੱਠੇ ਹੋ ਜਾਣਗੇ ਹੁਣ ਜਿਵੇਂ ਲੋਕ ਸਭਾ ਦੇ ਵਿੱਚ ਜੇ ਸਾਰੇ ਇਕੱਠੇ ਹੋ ਜਾਂਦੇ ਨੇ ਤਾਂ ਉਹਨਾਂ ਦੀ ਗਿਣਤੀ ਜਿਹੜੀ 172 ਤੋਂ 70 ਦੇ ਵਿਚਕਾਰ ਚਲੀ ਜਾਂਦੀ ਹੈ ਅਤੇ ਪਹਿਲਾਂ ਇਹ ਗਿਣਤੀ ਵੱਡੀ ਹੁੰਦੀ ਸੀ 70 ਸੀ ਬੰਦੇ ਅਜੇ ਵੀ ਹੈਗੇ ਨੇ ਜਿਹੜੇ ਕਿਸੇ ਪਾਸੇ ਨਹੀਂ ਆਉਂਦੇ ਹਾਲੇ ਮਤਲਬ ਨਾ ਇੱਧਰ ਨਾ ਉੱਧਰ ਆਉਂਦੇ ਹੈਗੇ ਨੇ ਹੁਣ ਜੇ 172 ਦੇ ਵਿੱਚ ਵੀ ਉਹ 170 ਦੇ ਵਿੱਚ 70 ਕੁ ਬੰਦੇ ਹੋਰ ਜੋੜ ਲਿਆ ਜਾਵੇ ਤਾਂ 200 ਤੋਂ ਟੱਪ ਜਾਣਗੇ ਇਹ ਅਤੇ ਉਹਦੇ ਨਾਲ ਇੱਕ ਵਿਰੋਧੀ ਧਿਰ ਮਜ਼ਬੂਤ ਹੋ ਜਾਂਦੀ ਹੈ ਅਤੇ ਉਹ ਮਤਲਬ ਹਾਲਾਂਕਿ ਇਹ ਨਹੀਂ ਮੈਂ ਕਹਿੰਦਾ ਕਿ ਸਰਕਾਰ ਨੂੰ ਕੋਈ ਖਤਰਾ ਉਹ ਖਤਰਾ ਤਾਂ ਹੈ ਨਹੀਂ ਕਿਉਂਕਿ ਸਰਕਾਰ ਕੋਲ ਸੀਟਾਂ ਕੱਲੀ ਆਪਾਂ ਬੀਜੇਪੀ ਕੋਲ ਆਪਦੇ ਕੋਲ 303 ਸੀਟਾਂ ਹੈਗੀਆਂ ਜੀ ਬਾਕੀ ਜਿਹੜਾ ਸਾਰਾ ਇਹਨਾਂ ਦਾ 353 ਸੀਟਾਂ ਇਹਨਾਂ ਨੇ ਜਿੱਤੀਆਂ ਸੀਗੀਆਂ ਹੈ ਨਾ ਹੁਣ ਵੀ ਜੇ ਪੱਕੀਆਂ ਸੀਟਾਂ ਮੰਨੀਆਂ ਜਾਣ ਇਹਨਾਂ ਦੀਆਂ ਜੇ 10-20 ਇੱਧਰ ਉੱਧਰ ਹੋ ਜਾਂਦੇ ਆ ਕਿਉਂਕਿ ਇੱਧਰ ਉੱਧਰ ਮੈਂ ਤਾਂ ਕਹਿਣਾ ਵੀ ਕੋਈ ਪਿਛਲੀ ਕਈ ਘੱਟ ਚੋਂ ਟੁੱਟ ਗਏ ਹੈਗੇ ਨੇ ਅਤੇ ਉਹ ਵੀ ਲਗਭਗ 500-333-335 ਤੱਕ 40 ਤੱਕ ਖੜੇ ਹੈਗੇ ਜੀ ਮਤਲਬ ਉਦੋਂ ਹੀ 10-12 ਕੁ ਦਾ ਨੁਕਸਾਨ ਹੋਇਆ ਇਸ ਕਰਕੇ ਸਰਕਾਰ ਤਾਂ ਮਜ਼ਬੂਤ ਆ ਪਰ ਵਿਰੋਧੀ ਧਿਰ ਜਿਹੜੀ ਮਜ਼ਬੂਤ ਜ਼ਰੂਰ ਹੋ ਜੂਗੀ ਜਾਂ ਹੋ ਸਕਦੀ ਹੈ ਜਾਂ ਹੋ ਗਈ ਹੈ ਸੋ ਉਹ ਇੱਕ ਹੁੰਦਾ ਵੀ ਉਹਨੂੰ ਇਕੱਠੇ ਹੋ ਕੇ ਜਦੋਂ ਅਟੈਕ ਕਰਦੀ ਹੈ ਤਾਂ ਸੌਖਾ ਹੋ ਜਾਂਦਾ ਕੰਮ
ਦੂਜੀ ਗੱਲ, ਇੱਕ ਹੋਰ ਸਵਾਲ ਜਿਹੜਾ ਕਿੰਨਾ ਕੁ ਵਾਜਿਬ ਆ ਤਾਂ ਤੁਸੀਂ ਦੱਸੋਗੇ ਕਿ ਪ੍ਰਧਾਨ ਮੰਤਰੀ ਸਾਹਿਬ ਰਾਜਸਥਾਨ ਦਾ ਦੌਰਾ ਤਾਂ ਕਰਦੇ ਨੇ, ਮਣੀਪੁਰ ਦਾ ਦੌਰਾ ਨਹੀਂ ਕਰਦੇ। ਪ੍ਰਧਾਨ ਮੰਤਰੀ ਸਾਹਿਬ ਮਿਸ਼ਰਾ ਸਾਹਿਬ ਲਈ ਤਾਂ ਆਪਦੀ ਟੀਮ ਨੂੰ ਕਹਿੰਦੇ ਆ ਕਿ ਲਿਆਓ, ਜ਼ੋਰ ਲਾਓ, ਅਦਾਲਤਾਂ ਤੱਕ ਪਹੁੰਚ ਕਰਦੇ ਆ, ਪਰ ਆਪਣਾ ਇਖਲਾਕੀ ਫਰਜ਼ ਜਿਹੜਾ ਹੈਗਾ ਉਹ ਕੋਈ ਹੋਰ ਪਾਰਟੀ ਵੀ ਮਣੀਪੁਰ ਦੇ ਹੱਕ ਦੇ ਵਿੱਚ ਹਾਹ ਦਾ ਨਾਰਾ ਮਾਰਦੀ ਨਜ਼ਰ ਨਹੀਂ ਆ ਰਹੀ, ਇਹਨੂੰ ਕਿਵੇਂ ਦੇਖਦੇ ਹੋ? ਮੇਰੇ ਖਿਆਲ ਦੇ ਵਿੱਚ ਤਾਂ ਵਿਰੋਧੀ ਧਿਰਾਂ ਨੇ ਜਿਹੜੇ ਸਾਂਝਾ ਗਰੁੱਪ ਬਣੇ ਉਹਨਾਂ ਨੇ ਉਸ ਤਰ੍ਹਾਂ ਨਾਰਾ ਮਾਰਿਆ ਤਾਂ ਹੈਗਾ, ਜਿਹੜੇ ਆ ਚਾਹੇ ਕਾਂਗਰਸ ਹੈ ਚਾਹੇ ਆਪਣਾ ਦੂਜੀਆਂ ਪਾਰਟੀਆਂ ਹੈਗੀਆਂ ਨੇ, ਲੈਫਟ ਪਾਰਟੀਆਂ ਨੇ, ਉਹ ਹਾਲੇ ਆਵਾਜ਼ ਤਾਂ ਉਠਾ ਰਹੀਆਂ ਹੈਗੀਆਂ ਨੇ, ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਉਸ ਤਰ੍ਹਾਂ ਉੱਥੇ ਕਹਾਣੀ ਆਏ ਜ਼ਰੂਰ ਉਲਟੀ ਆ ਵੀ ਸਟੇਟ ਸਰਕਾਰ ਨੇ ਖੁੱਲ੍ਹ ਦਿੱਤੀ ਹੋਈ ਆ ਇੱਕ ਭਾਈਚਾਰੇ ਨੂੰ, ਖ਼ਬਰਾਂ ਤਾਂ ਇਹ ਵੀ ਆ ਰਹੀਆਂ ਕਿ ਖੁੱਲ੍ਹੀ ਨਹੀਂ ਦਿੱਤੀ, ਹਥਿਆਰ ਵੀ ਖੁਦ ਵੰਡੇ ਹੈਗੇ ਨੇ, ਜਿਹੜੇ ਕਹਿੰਦੇ ਨਾ ਹਥਿਆਰ ਲੁੱਟੇ ਗਏ ਸੀ, ਉਹਦੇ ਵਿੱਚੋਂ ਕੁਝ ਕਾਲਮ ਇਹੋ ਜਿਹੇ ਛੱਪੇ ਨੇ ਜਿਹਨਾਂ ਨੇ ਦੱਸਿਆ ਵੀ ਇਹ ਵੰਡੇ ਨਹੀਂ ਗਏ, ਇਹ ਲੁੱਟੇ ਨਹੀਂ ਗਏ, ਵੰਡੇ ਗਏ ਨੇ ਸਗੋਂ ਸਟੇਟ ਦੁਆਰਾ, ਤੇ ਉਹ ਜਿਹਨਾਂ ਨੂੰ ਜਿਹੜੀ ਸਪੋਰਟ ਜਿਹੜੀ ਸੈਂਟਰ ਸਰਕਾਰ ਦੀ ਪੂਰੀ ਹੈਗੀ ਆ। ਪਿਛਲੇ ਦਿਨਾਂ ਦੇ ਵਿੱਚ ਦੋ ਤਿੰਨ ਆਰਟੀਕਲ ਆਏ ਨੇ, ਉਹਨਾਂ ਨੇ ਕਾਫ਼ੀ ਅੱਖਾਂ ਖੋਲੀਆਂ ਮਣੀਪੁਰ ਦੇ ਮਸਲੇ ਦੇ ਉੱਤੇ। ਇੱਕ ਤਾਂ ਰਾਮਚੰਦਰ ਗੁਹਾ ਦਾ ਲੇਖ ਟੈਲੀਗ੍ਰਾਫ ਦੇ ਵਿੱਚ ਆਇਆ, ਉਹ ਪੜ੍ਹਨ ਵਾਲਾ ਲੇਖ ਹੈਗਾ, ਉਹ ਦੱਸਦੇ ਨੇ ਕਿ ਇਹ ਸਾਰਾ ਕੁਛ ਜਿਹੜਾ ਹੋ ਰਿਹਾ ਹੈਗਾ ਇਹਦੇ ਵਿੱਚ ਸੈਂਟਰ ਦੀ ਕੀ ਭਾਈਵਾਲੀ ਆ, ਸੈਂਟਰ ਕਿਵੇਂ ਚਾਹੁੰਦਾ ਵੀ ਇਹ ਕੰਮ ਹੁੰਦਾ ਰਹੇ, ਤੇ ਅੱਗੇ ਜਾ ਕੇ ਇਹਦਾ ਸੇਕ ਜਿਹੜਾ ਕਿਵੇਂ ਸਾਰੇ ਕਿਤੇ ਜਾਊਗਾ। ਇੱਕ ਲੇਖ ਇਜਾਜ਼ ਅਸ਼ਰਫਾ ਸਾਡੇ ਸਮਿਆਂ ਦੇ ਬਹੁਤ ਅੱਛੇ ਟਿੱਪਣੀਕਾਰ ਨੇ, ਉਹਨਾਂ ਨੇ ਮਿੱਡੇ ਦੇ ਵਿੱਚ ਲੇਖ ਲਿਖਿਆ ਵਾ, ਦੋ ਕੁ ਦਿਨ ਹੋਏ ਨੇ, ਤੇ ਉਹਦੇ ਵਿੱਚ ਉਹ ਦੱਸ ਰਹੇ ਨੇ ਵੀ ਕਿਵੇਂ ਜਿਹੜਾ 2002 ਦੇ ਵਿੱਚ ਮੋਦੀ ਨੇ ਐਕਸਪੈਰੀਮੈਂਟ ਕੀਤਾ ਉਹੀ ਐਕਸਪੈਰੀਮੈਂਟ ਹੁਣ ਬੀਰੇਂਦਰ ਸਿੰਘ ਜਿਹੜੇ ਹੈਗਾ ਉਹ ਇੱਥੇ ਕਰ ਰਿਹਾ ਹੈਗਾ, ਮਣੀਪੁਰ ਦੇ ਵਿੱਚ ਕਰ ਰਿਹਾ। ਇਸੇ ਤਰ੍ਹਾਂ ਇੱਕ ਨਿਊਜ਼ ਪੇਪਰ ਦੇ ਵਿੱਚ ਪ੍ਰਗਿਆ ਸਿੰਘ ਨੇ ਇੰਟਰਵਿਊ ਕੀਤੀ ਹੋਈ ਆ, ਉਹ ਸੌਰਭ ਦੀ ਇੰਟਰਵਿਊ ਕੀਤੀ ਹੋਈ ਆ, ਜਿਹੜੀ ਜਿਹਨੇ ਉਹ ਸਾਰਾ ਸੱਚ ਜਿਹੜਾ ਹੈਗਾ ਵੀ ਔਰਤ ਨਾਲ ਕੀ ਹੋਇਆ ਉਹ ਸਾਹਮਣੇ ਲਿਆਉਂਦਾ ਹੈਗਾ। ਇਹ ਤਿੰਨ ਚੀਜ਼ਾਂ ਨੇ ਜਿਹੜੀਆਂ ਪੜ੍ਹਨ ਵਾਲੀਆਂ, ਕਿਉਂਕਿ ਉਹ ਇੰਟਰਵਿਊ ਟੈਕਸਟ ਫੋਰਮ ਦੇ ਵਿੱਚ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੀਆਂ ਤਿੰਨ ਚਾਰ ਰਿਪੋਰਟਸ ਆਈਆਂ ਨੇ ਉਹ ਕਾਫ਼ੀ ਦਿਲਚਸਪ ਹੈਗੀਆਂ ਨੇ, ਉਹ ਕਾਫ਼ੀ ਕੁਛ ਬਿਆਨ ਕਰਦੀਆਂ ਨੇ ਕਿ ਕਿਵੇਂ ਜਿਹੜਾ ਹੈਗਾ ਸੈਂਟਰ ਅਤੇ ਉੱਥੇ ਦੀ ਸੂਬਾ ਹਕੂਮਤ ਮਿਲ ਕੇ ਉੱਥੇ ਦਾ ਮਾਹੌਲ ਖਰਾਬ ਕਰਨ ਲੱਗੀਆਂ। ਜੀ ਇੱਕ ਕਾਲਰ ਸਾਡੇ ਨਾਲ ਆ ਜੀ, ਆਓ ਉਹਨਾਂ ਦੀ ਕਾਲ ਲੈਂਦੇ ਹਾਂ। ਹੈਲੋ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸ਼ਵਿੰਦਰ ਜੀ ਨੂੰ ਵੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਈ ਜੀ, ਬਰਾੜ ਸਾਹਿਬ ਅੱਜ ਟੀਵੀ ਤੇ ਕਾਫੀ ਢੰਡੋਰਾ ਜਿਹਾ ਪਿੱਟ ਰਹੇ ਨੇ ਵੀ 20,000 ਕਰੋੜ ਦਿੱਤਾ ਅਸੀਂ ਕਿਸਾਨਾਂ ਨੂੰ, 9 ਕਰੋੜ ਕਿਸਾਨਾਂ ਨੂੰ ਜੀ। ਤੇ ਮੈਂ ਤਾਂ ਆਪਦੇ ਹਿਸਾਬ ਨਾਲ ਵੇਖਿਆ ਵੀ ਇੱਕ ਇੱਕ ਬੰਦੇ ਨੂੰ 2,200 ਸ਼ਾਇਦ ਰੁਪਈਆ ਆਉਂਦਾ ਇਹ, ਵੇਖਿਓ ਕਿ ਮਾੜਾ ਕਰਕੇ ਫਿਰ ਇਹ ਉਹ ਪੁਲਿਸ ਵਾਲਿਆਂ ਵਾਲੀ ਗੱਲ ਹੋ ਗਈ। ਸ਼ਵਿੰਦਰ ਜੀ, ਬੋਤਲ ਫੜੀ ਹੋਈ ਤੇ ਕਹਿਣ ਦੇ 750 ml ਫੜੀ ਆ ਬੋਤਲ ਕਹਿਣ ਦੀ ਬਜਾਏ ਜੀ, ਕੀ ਬਣੇਗਾ ਦੇਖੋ ਮਾੜਾ। ਸ਼ਵਿੰਦਰ ਜੀ ਉਹਨਾਂ ਨੂੰ ਪੁੱਛੋ ਜੀ। ਸ਼ਵਿੰਦਰ ਜੀ, ਉਹ ਅਸਲ ਚ ਨਾ ਤੁਹਾਨੂੰ ਪਤਾ ਹੀ ਆ ਵੀ ਸਾਡਾ ਪ੍ਰਧਾਨ ਮੰਤਰੀ ਗੱਪੀ ਆ, ਤੇ ਉਹ ਇਹ ਨਾ ਇੱਕ ਤੁਹਾਨੂੰ ਪਤਾ ਨਾ ਕਿ ਕਿਸਾਨ ਦੀ ਯੋਜਨਾ ਹੈਗੀ ਆ ਜਿਹਦੇ ਵਿੱਚ 4,000-5,000 ਰੁਪਈਆ 6,000 ਤੱਕ ਮਿਲਦਾ ਸਾਲ ਦਾ ਕਿਸਾਨਾਂ ਨੂੰ, ਤੇ ਮਤਲਬ ਇੱਕ ਕਿਸਾਨ ਨੂੰ ਜਾਂ ਕਿਸਾਨ ਪਰਿਵਾਰ ਨੂੰ 6,000 ਸਾਲ ਦਾ ਮਿਲਦਾ। ਹੁਣ ਤੁਸੀਂ ਆਪ ਦੇਖ ਲਓ ਕਿ 6,000 ਸਾਲ ਦਾ ਕਿੰਨਾ ਹੁੰਦਾ ਹੈਗਾ। ਪਰ ਹੁਣ ਸਵਾਲ ਜਿਹੜਾ ਮੇਨ ਉੱਠਣ ਵਾਲਾ ਹੈਗਾ ਜੋ ਕਿ ਕਰਨ ਵਾਲਾ ਸਵਾਲ ਆ ਪ੍ਰਧਾਨ ਮੰਤਰੀ ਨੂੰ ਵੀ ਭਾਈ ਉਹ ਚੱਲ ਤੂੰ ਇਹ ਕਹਿੰਦਾ ਕਿ ਮੈਂ ਇਹਨਾਂ ਦਿੱਤਾ, ਤੂੰ ਇਹ ਕੰਮ ਕਿਉਂ ਨਹੀਂ ਕਰਦਾ ਜੇ ਤੂੰ ਐਡਾ ਹੀ ਵੱਡਾ ਕਿਸਾਨਾਂ ਦਾ ਖੈਰ ਸੁਭਾ, ਵੀ ਜਿਹੜੇ ਕਿਸਾਨਾਂ ਸਿਰ ਤੇ ਕਰਜ਼ੇ ਆ ਹਰ ਤਰ੍ਹਾਂ ਦੇ, ਉਹਨਾਂ ਉੱਤੇ ਲੀਕ ਕਿਉਂ ਨਹੀਂ ਮਾਰਦਾ ਹੈਗਾ ਖੇਤੀ ਕਰਦਿਆਂ ਦੇ ਉੱਤੇ, ਇਹ ਕੰਮ ਕਰਦੇ ਤੇ ਫਿਰ ਲੋਕੀ ਮੰਨ ਜਾਣਗੇ ਵੀ ਤੂੰ ਸਭ ਤੋਂ ਵੱਡਾ ਖੈਰ ਖੁਆ। ਸੂਬਾ ਸਰਕਾਰਾਂ ਨੂੰ ਵੀ ਕਹਿ ਦੇ ਵੀ ਭਾਈ ਆਹ ਦੇਖੋ ਸੈਂਟਰ ਜਿਹੜੀ ਲੀਕ ਮਾਰਦੀ ਆ, ਕੋਈ ਜਿਹੜੀ ਬੈਂਕ ਆ ਪੂਰੇ ਮੁਲਕ ਦੇ ਕਿਸਾਨਾਂ ਨੂੰ ਤੰਗ ਨਹੀਂ ਕਰੇਗੀ, ਇਹਨਾਂ ਨੂੰ ਕੋਈ ਡਿਫਾਲਟਰ ਨਹੀਂ ਬਣਾਊਗੀ, ਫਿਰ ਪਤਾ ਵੀ ਲੱਗ ਜੂ ਕਿਹੜਾ ਕਿੰਨਾ ਜਿਹੜਾ ਹੈਗਾ ਖੈਰ ਖੁਆ ਹੈਗਾ। ਬਿਲਕੁਲ ਜੀ, ਹਜ਼ਾਰਾਂ ਕਰੋੜਾਂ ਦਾ ਨਾਂ ਲੈ ਕੇ ਜਿਹੜਾ ਹੈਗਾ ਉਹ ਗਰੀਬ ਭੋਲੇ ਭਾਲੇ ਕਿਸਾਨ ਜਿਹੜੇ ਹੈਗੇ ਆ ਉਹ ਫਿਰ ਆਸ ਉਮੀਦ ਬੰਨ ਲੈਂਦੇ ਆ ਕਿ ਕੀ ਆ ਸਾਨੂੰ ਵੀ ਗੱਫੇ ਮਿਲ ਜਾਣ, ਪਰ ਰਿਉੜੀਆਂ ਜਿਹੜੀਆਂ ਨੇ ਅਸਲ ਸਾਡੇ ਪ੍ਰਧਾਨ ਮੰਤਰੀ ਇਹ ਮੰਨ ਕੇ ਚੱਲਦੇ ਆ ਕਿ ਸਾਡੇ ਮੁਲਕ ਦੇ ਜਿਹੜੇ ਲੋਕ ਨੇ ਉਹ ਬੇਵਕੂਫ ਨੇ, ਤੇ ਮੈਂ ਇਹਨਾਂ ਨੂੰ ਆਰਾਮ ਨਾਲ ਬੇਵਕੂਫ ਬਣਾ ਸਕਦਾ, ਇਹ ਸਿੱਧੀ ਜੀ ਕਹਾਣੀ ਜੀ। ਬਾਈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਬਿਲਕੁਲ, ਜਿਹੜੀ ਇੱਕ ਹੋਰ ਗੱਲ ਆਉਂਦੀ ਆ ਬੇਵਕੂਫ ਬਣਾਉਣ ਵਾਲੀ ਆ ਜਾਂ ਦੂਸਰੀ, ਸਰਕਾਰਾਂ ਸਾਹਿਤਕਾਰਾਂ ਦੇ ਮਗਰ ਕਿਉਂ ਪਈਆਂ ਜੀ? ਕਿਹੜੀਆਂ ਸਿੱਧੀਆਂ ਸਿੱਧੀਆਂ ਗੁੱਝੀਆਂ ਮਿੱਠੀਆਂ ਧਮਕੀਆਂ ਜਿਹੜੀਆਂ ਚੱਲ ਰਹੀਆਂ ਨੇ, ਕੀ ਆ ਪੂਰਾ ਮਾਮਲਾ ਇਹ ਜੀ ਸ਼ਵਿੰਦਰ ਜੀ? ਹੁਣ ਇੱਕ ਸੰਸਦੀ ਕਮੇਟੀ ਦੇ ਵੱਲੋਂ ਵੈਸੇ ਕਿਹਾ ਗਿਆ, ਹਾਲਾਂਕਿ ਉਹ ਸਰਕਾਰ ਵੱਲੋਂ ਕਿਹਾ ਗਿਆ ਹੁੰਦਾ ਕਿਉਂਕਿ ਉਹ ਸਰਕਾਰ ਦੇ ਅੰਡਰ ਹੀ ਹੁੰਦੀ ਹੈ, ਉਹਦੇ ਵਿੱਚ ਕਿਹਾ ਗਿਆ ਸੰਸਦੀ ਕਮੇਟੀ ਨੇ ਭਾਰਤੀ ਸਾਹਿਤ ਅਕੈਡਮੀ ਨੂੰ ਕਿਹਾ
ਜੀ ਕਿ ਜਿਹੜੇ ਸਾਹਿਤਕਾਰਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲੂਗਾ ਜਾਂ ਮਿਲਣ ਤੋਂ ਪਹਿਲਾਂ ਸ਼ਾਰਟ ਲਿਸਟ ਵਿੱਚ ਆਉਂਦੇ ਨੇ ਉਹਨਾਂ ਤੋਂ ਇਹ ਚਿੱਠੀ ਤੇ ਇੱਕ ਤੇ ਸਾਈਨ ਕਰਵਾ ਲਏ ਜਾਣ, ਲਿਖਾ ਕੇ ਲੈ ਲਿਆ ਜਾਵੇ ਕਿ ਉਹ ਆਪਣਾ ਨਾਮ ਵਾਪਸ ਨਹੀਂ ਕਰਦੇ। ਮਤਲਬ ਸਰਕਾਰ ਨੂੰ ਡਰ ਲੱਗਦਾ ਵੀ ਜਦੋਂ ਸਾਡਾ ਮਾੜਾ ਕੰਮ ਅਸੀਂ ਕਰਾਂਗੇ ਆਵਾਜ਼ ਉੱਥੋਂ ਮੁਲਕ ਭਰ ਦੇ ਵਿੱਚ ਤਾਂ ਸਾਹਿਤਕਾਰ ਜਿਹੜਾ ਹੈਗਾ ਆਪਣਾ ਪ੍ਰੋਟੈਸਟ ਕਰਦੇ ਨੇ ਅਵਾਰਡ ਵਾਪਸ ਕਰਕੇ, ਵੀ ਉਹਨਾਂ ਦਾ ਤਰੀਕਾ ਨਜ਼ਰੀਆ ਵੀ ਉਹ ਅਵਾਰਡ ਵਾਪਸ ਨਾ ਕਰ। ਜੀ ਹੁਣ ਪਹਿਲੀ ਗੱਲ ਤੇ ਹੈਗੀ ਹੈ ਕਿ ਇੱਕ ਤਾਂ ਸਰਕਾਰ ਇਹ ਮੰਨ ਗਈ ਹੈ ਵੀ ਅਸੀਂ ਗਲਤ ਕੰਮ ਕਰਨ ਨੂੰ ਨਹੀਂ ਹਟਣਾ ਹੈਗਾ, ਇਹਨੂੰ ਏਦਾਂ ਦੇਖਿਆ ਜਾ ਸਕਦਾ ਹੈਗਾ। ਬਿਲਕੁਲ। ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜੀ ਸਾਹਿਤ ਅਕੈਡਮੀ ਹੈ ਨਾ, ਸਾਹਿਤ ਅਕੈਡਮੀ ਨੂੰ ਦਾ ਸੰਬੰਧ ਸਰਕਾਰ ਨਾਲ ਹੈਗਾ, ਗਵਰਨਮੈਂਟ ਆਫ ਇੰਡੀਆ ਨਾਲ, ਪਰ ਉਹ ਗਵਰਨਮੈਂਟ ਆਫ ਇੰਡੀਆ ਦੀ ਗੁਲਾਮ ਨਹੀਂ ਹੈਗੀ ਕਿਉਂਕਿ ਇਹ ਜਵਾਹਰ ਲਾਲ ਨਹਿਰੂ ਨੇ ਬਣਾਈ ਗਈ ਸੀਗੀ ਉਹਦੇ ਵਿੱਚ ਤੇ ਇਹ ਆਪਣੇ ਢੰਗ ਦਾ ਸੁਤੰਤਰ ਬੋਡੀ ਐਂ ਕੰਮ ਕਰਦੀ ਹੈ ਵੀ ਆਪਣੇ ਢੰਗ ਦੇ ਨਾਲ ਹੀ ਇਹਨਾਂ ਨੇ ਇੱਕ ਜਿਊਰੀ ਬਣਾਉਣੀ ਹੁੰਦੀ ਹੈ। ਜਿਊਰੀ ਜਿਹੜੀ ਹੁੰਦੀ ਆ ਉਹ ਪਹਿਲਾਂ ਥੱਲੋਂ ਕਿਤਾਬਾਂ ਚੁਣਦੀ ਹੈ, ਮੇਰੇ ਖਿਆਲ 3 ਜਾਂ 5 ਕਿਤਾਬਾਂ ਦੀ ਸਿਲੈਕਸ਼ਨ ਹੁੰਦੀ ਆ, ਅੱਜ ਕੱਲ੍ਹ ਪਹਿਲਾਂ 5 ਸੀ ਸ਼ਾਇਦ, ਅੱਜ ਕੱਲ੍ਹ 3 ਹੋ ਗਈ, ਉਹ ਮੈਂ ਉਹਦੇ ਲਈ ਮੈਨੂੰ ਪਤਾ ਨਹੀਂ ਹੈਗਾ ਜੀ। ਤੇ ਉਹ 5 ਦੇ ਵਿੱਚੋਂ ਫਿਰ ਜਿਊਰੀ ਇੱਕ ਕਿਤਾਬ ਚੁਣਦੀ ਆ ਜੀ। ਹੁਣ ਕਹਿੰਦੇ ਵੀ ਜਿਹੜੀਆਂ 3 ਜਾਂ 5 ਕਿਤਾਬਾਂ ਹੈਗੀਆਂ ਜਦੋਂ ਜਿਊਰੀ ਵੱਲੋਂ ਸ਼ਾਰਟ ਲਿਸਟ ਹੋ ਗਈਆਂ ਤਾਂ ਸ਼ਾਰਟ ਲਿਸਟ ਵਾਲਿਆਂ ਨੂੰ ਲਿਖਾ ਲਿਆ ਜਾਵੇ ਭਾਈ ਇਨਾਮ ਤਾਂ ਮਿਲੂਗਾ ਜੇਕਰ ਤੁਸੀਂ ਜਿਹੜਾ ਹੈਗਾ ਅਵਾਰਡ ਵਾਪਸ ਭਵਿੱਖ ਵਿੱਚ ਨਹੀਂ ਕਰੋਗੇ। ਹੁਣ ਪਹਿਲੀ ਗੱਲ ਤਾਂ ਇਹ ਕਿ ਸਰਕਾਰ ਨੂੰ ਇਹ ਵਹਿਮ ਕਿਉਂ ਆ ਵੀ ਅਸੀਂ ਇਹਨਾਂ ਨੂੰ ਸਾਹਿਤ ਕਰਨ ਨੂੰ ਅਵਾਰਡ ਦੇ ਰਹੇ ਹਾਂ, ਅਸੀਂ ਇਹਨਾਂ ਦੇ ਮਾਈ ਬਾਪ ਹੈਗੇ ਹਾਂ ਜੀ, ਇਹ ਤੁਸੀਂ ਨਾਮ ਨਹੀਂ ਦੇ ਰਹੇ ਹੈਗੇ ਬਈ, ਇਹ ਉਹ ਜਿੱਤ ਕੇ ਲੈ ਰਹੇ ਨੇ ਨਾਮ ਉਹਦੇ ਵਿੱਚ, ਉਹ ਕਿੰਨੀਆਂ ਸਾਰੀਆਂ ਹਰੇਕ ਭਾਸ਼ਾ ਦੇ ਵਿੱਚ ਹਰ ਸਾਲ ਸਾਹਿਤ ਅਕੈਡਮੀ ਪੁਰਸਕਾਰ ਦਿੱਤਾ ਜਾਂਦਾ ਜਿਹੜੀ ਭਾਸ਼ਾ ਪ੍ਰਮਾਣਿਤ ਭਾਸ਼ਾ ਹੈਗੀ ਆ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ, ਭਾਰਤ ਸਰਕਾਰ ਭਾਰਤ ਦੇ ਵਿੱਚ ਇਹਨੂੰ ਮਾਨਤਾ ਪ੍ਰਾਪਤ ਭਾਸ਼ਾ, ਜਿਵੇਂ ਭਾਰਤ ਵਿੱਚ 22-23 ਭਾਸ਼ਾਵਾਂ ਮਾਨਤਾ ਪ੍ਰਾਪਤ ਭਾਸ਼ਾਵਾਂ, ਉਹਨਾਂ 22-23 ਭਾਸ਼ਾਵਾਂ ਦੇ ਵਿੱਚੋਂ ਹਰੇਕ ਸਾਲ ਇੱਕ ਪੁਰਸਕਾਰ ਉਹਨਾਂ ਲਈ ਦਿੱਤਾ ਜਾਂਦਾ, ਠੀਕ ਹੈ ਜੀ। ਉਹਦੇ ਵਿੱਚ ਅੰਗਰੇਜ਼ੀ ਵੀ ਸ਼ਾਮਿਲ ਹੈ ਤੇ ਉਹਨਾਂ ਵਿੱਚ ਉਹ ਪਹਿਲਾਂ ਤਾਂ ਆਪਣੀ ਭਾਸ਼ਾ ਦੇ, ਮੰਨ ਲਓ ਕਿ ਪੰਜਾਬੀ ਭਾਸ਼ਾ ਜੀ, ਪੰਜਾਬੀ ਭਾਸ਼ਾ ਵਿੱਚ ਸਾਲ 'ਚ ਕਿੰਨੀਆਂ ਕਿਤਾਬਾਂ ਛਪਦੀਆਂ ਨੇ ਤੁਹਾਨੂੰ ਵੀ ਪਤਾ ਹੈਗਾ ਜੀ, ਸਾਰੀਆਂ ਨਹੀਂ ਤਾਂ ਘੱਟੋ ਘੱਟ ਸੈਂਕੜੇ ਕਿਤਾਬਾਂ ਸਾਹਿਤ ਅਕੈਡਮੀ ਦੀ ਐਂਟਰੀ ਲਈ ਜਾਂਦੀਆਂ ਹੈਗੀਆਂ। ਬਿਲਕੁਲ। ਤੇ ਕੋਈ ਕਈ ਸਾਹਿਤਕਾਰ ਖੁਦ ਵੀ ਭੇਜਦੇ ਨੇ, ਕਈ ਉਹਨਾਂ ਦੇ ਆਪਣੇ ਦੂਜੇ ਆਲੋਚਕ ਰਾਈਟਰ ਜਿਹੜੇ ਹੁੰਦੇ ਨੇ ਉਹ ਵੀ ਭੇਜ ਦਿੰਦੇ ਹੈਗੇ ਜੀ। ਉਹ ਸੈਂਕੜਿਆਂ ਵਿੱਚੋਂ ਫਿਰ 5-3 ਸ਼ਾਰਟ ਲਿਸਟ ਹੁੰਦੀਆਂ ਨੇ, ਠੀਕ ਹੈ ਜੀ। ਉਹਦੇ ਵਿੱਚ ਅੱਗੇ ਜਾ ਕੇ ਇੱਕ ਨੇ ਚੁਣਿਆ ਜਾਣਾ ਹੈਗਾ, ਇਹਦਾ ਮਤਲਬ ਕਿ ਉਹ ਇੰਨੇ ਸਾਰੇ ਮੁਕਾਬਲੇ 'ਚ ਚੁਣ ਕੇ ਆਉਂਦੀ ਹੈ ਕਿਤਾਬ, ਉਹਦੀ ਮਿਹਰਬਾਨੀ ਨਾਲ ਨਹੀਂ ਦਿੱਤਾ ਜਾਂਦਾ ਹੈਗਾ ਜੀ, ਉਹ ਜਿੱਤੇ ਜਾਂਦੇ ਨੇ ਇਨਾਮ ਜਿਹਨੂੰ ਆਪਾਂ ਕਹਿੰਦੇ ਹਾਂ ਜੀ। ਤੁਸੀਂ ਕਹਿੰਦੇ ਹੋ ਵੀ ਇਨਾਮ ਨੀ ਦੇਵਾਂਗੇ ਜੇ ਤੁਸੀਂ ਅਵਾਰਡ ਵਾਪਸ ਕਰੋਗੇ, ਇਹਦਾ ਮਤਲਬ ਆਏ ਆ ਵੀ ਇਹਨੂੰ ਹੋਰ ਸੌਖਾ ਕਰ ਦਿੰਦਾ। 3 ਕਿਤਾਬਾਂ ਆ ਗਈਆਂ, 3 ਵਿੱਚੋਂ ਇੱਕ 2 ਤਾਂ ਬਰਾੜ ਸਾਹਿਬ ਵਰਗੇ ਹੋ ਗਏ ਅਣਖਰ ਕੇ ਬੰਦੇ ਵੀ ਭਾਈ ਅਸੀਂ ਨੀ ਵੋਟ ਅਸੀਂ ਤਾਂ ਨਾਮ ਵਾਪਸ ਕਰਾਂਗੇ, ਤੁਸੀਂ ਕੌਣ ਹੁੰਦੇ ਹੋ। ਬਿਲਕੁਲ। ਇੱਕ ਮੇਰੇ ਵਰਗਾ ਲਾਲਚੀ ਹੋ ਗਿਆ ਜਿਹੜਾ ਕਹਿੰਦਾ ਵੀ ਮੈਂ ਤਾਂ ਚੱਲ ਕੋਈ ਨਾ, ਉਹ ਜਿਹੜਾ ਯੋਗ ਨੀ ਸੀਗਾ ਉਹਦਾ ਤੁੱਕਾ ਲੱਗ ਜੂਗਾ ਜੀ। ਮਤਲਬ ਜੀ ਇਹ ਜੇ ਪੈਮਾਨਾ ਤੁਹਾਡਾ ਤੇ ਤੁਸੀਂ ਆਹੀ ਕਹਿੰਦਾ ਵੀ ਯਾਰ ਜਿਹੜਾ ਮੋਦੀ ਦੀ ਸਭ ਤੋਂ ਵੱਧ ਸਿਫਤ ਕਰੂਗਾ ਉਹਨੂੰ ਅਵਾਰਡ ਦਿੱਤਾ ਜਾਊਗਾ ਹਰ ਸਾਲ, ਜਿਹੜਾ ਵੱਧ ਕਵਿਤਾ ਕਹਾਣੀ ਮੋਦੀ ਦੇ ਪੱਖ 'ਚ ਲਿਖੂ ਜੈ ਜੈਕਾਰ ਕਰੋ ਦੇ ਵੱਧ ਲਿਖੂਗਾ, ਜਿਹੜਾ ਜਿੱਡਾ ਵੱਡਾ ਮੋਦੀ ਚਾਲੀਸਾ ਪੜੂਗਾ ਉਹਨੂੰ ਅਸੀਂ ਇਨਾਮ ਦੇਵਾਂਗੇ, ਆਈ ਕਿਉਂ ਨੀ ਕਹਿੰਦੇ ਤੁਸੀਂ? ਫਿਰ ਆਈ ਪੈਮਾਨਾ ਰੱਖ ਲਓ, ਫਿਰ ਕੀ ਲੋੜ ਆ ਸਾਹਿਤ ਅਕੈਡਮੀ ਵਰਗੀ ਸੰਸਥਾ ਦੀ, ਜਿੰਨਾ ਵੱਡਾ ਮੋਦੀ ਦੀ ਭਗਤੀ ਕਰੂਗਾ ਸਾਹਿਤਕਾਰ, ਜਿੰਨੇ ਕਿਤਾਬਾਂ ਦੇ ਅੱਖਰ ਕਾਲੇ ਕਰੂਗਾ ਉਹਨੂੰ ਅਵਾਰਡ ਦਿੱਤਾ ਜਾਊਗਾ ਭਾਈ, ਫਿਰ ਤਾਂ ਪੈਮਾਨਾ ਹੋ ਜਾਵੇ। ਵੱਡਾ ਕਾਰਨ ਇਹ ਹੈਗਾ ਬਰਾੜ ਸਾਹਿਬ ਕਿ ਜਦੋਂ ਜਦੋਂ ਅਵਾਰਡ ਵਾਪਸੀ ਆਹ ਸਰਕਾਰ ਦੇ ਸਾਹਮਣੇ ਆਈ ਆ, ਇੱਕ ਤਾਂ 2015 ਦੇ ਵਿੱਚ ਅਵਾਰਡ ਵਾਪਸੀ ਦੀ ਮੁਹਿੰਮ ਚੱਲੀ ਸੀ, ਉਦੋਂ ਇੰਟਰਨੈਸ਼ਨਲ ਮੀਡੀਆ ਨੇ ਕਵਰ ਕੀਤਾ ਭਾਰਤ ਨੂੰ ਉਹਦੇ ਸਾਹਿਤਕਾਰਾਂ ਨੂੰ ਤੇ ਉਹਨੂੰ ਕਵਰ ਵੀ ਕੀਤਾ। ਉਦੋਂ ਬਾਅਦ ਵਿੱਚ ਕਿਸਾਨ ਅੰਦੋਲਨ ਦੌਰਾਨ ਬਹੁਤ ਸਾਰੇ ਸਾਹਿਤਕਾਰਾਂ ਨੇ ਸਾਹਿਤ ਅਕਾਦਮੀ ਪੁਰਸਕਾਰ ਮਿਲੇ ਮੋੜੇ, ਤੇ ਇਹਨੇ ਸਰਕਾਰ ਦੀ ਥੂ ਥੂ ਕੀਤੀ, ਜੱਗ ਹਸਾਈ ਕੀਤੀ, ਤੇ ਸਰਕਾਰ ਦਾ ਇੱਕ ਕਰੈਕਟਰ ਨਜ਼ਰ ਕੀਤਾ ਕਿ ਦੇਖੋ ਸਰਕਾਰ ਦੇ ਜਿਹੜੇ ਸਾਹਿਤਕਾਰ ਹੈਗੇ ਨੇ ਉਹ ਸਰਕਾਰ ਮੁਲਕ ਦੇ ਸਾਹਿਤਕਾਰ ਜਿਹੜੇ ਸਰਕਾਰ ਦੇ ਬਾਰੇ ਨਾਲ ਨਹੀਂ ਖੜੇ, ਲੋਕਾਂ ਨਾਲ ਖੜੇ ਨੇ ਜੀ। ਇਹ ਚੀਜ਼ ਜਰ ਨਹੀਂ ਸਕੀ ਕਿ ਇਹ ਸਰਕਾਰ ਜਿਹੜੀ ਮੁਖਾਲਫਤ ਕਰਨਾ ਤਾਂ ਜਰ ਨਹੀਂ ਸਕਦੀ ਹੈਗੀ ਨਾ, ਇਸ ਕਰਕੇ ਹੁਣ ਇਹਨਾਂ ਨੇ ਕਾਨੂੰਨ ਬਣਾਇਆ ਵੀ ਭਾਈ ਇਨਾਮ ਤਾਂ ਦੇਵਾਂਗੇ ਤੁਹਾਨੂੰ ਕਿਉਂ ਜੇਕਰ ਤੁਸੀਂ ਅਵਾਰਡ ਵਾਪਸ ਨਹੀਂ ਕਰੋਗੇ। ਪਹਿਲੀ ਗੱਲ ਵੀ ਅਗਲੇ ਦਾ ਰਾਈਟ ਹੈ, ਅਗਲੇ ਨੇ ਅਵਾਰਡ ਦਿੱਤੇ ਆ, ਜੇ ਉਹਨੂੰ ਲੱਗਦਾ ਉਹ ਆਪਣੇ ਲੋਕਾਂ ਨਾਲ ਖੜਨਾ ਚਾਹੁੰਦਾ ਕੋਈ ਸਾਹਿਤਕਾਰ, ਕਿਉਂ ਨਹੀਂ ਉਹ ਅਵਾਰਡ ਵਾਪਸ ਕਰੂਗਾ ਕਰੂਗਾ, ਜੇ ਉਹ ਮਤਲਬ ਆਪਣੇ ਲੋਕਾਂ ਦਾ ਹੈਗਾ ਤਾਂ ਉਹ ਸਮੇਂ ਸਮੇਂ ਦੇ ਉੱਤੇ ਸਾਹਿਤਕਾਰ ਖੜਦੇ ਹੀ ਲੋਕਾਂ ਦਾ,
ਹੁਣ ਇਹਨਾਂ ਸਰਕਾਰ ਕਰਨਾ ਕੀ ਚਾਹੁੰਦੀ ਆ? ਇੱਕ ਪਾਸੇ ਤਾਂ ਸਾਹਿਤਕਾਰਾਂ ਨੂੰ ਡਰਾਉਣਾ ਚਾਹੁੰਦੀ ਆ, ਇਹਦੇ ਵਿੱਚੋਂ ਕਈ ਹੈਗੇ ਨੇ ਇਹੋ ਜਿਹੇ ਕਿ ਉਹ ਉਹਨਾਂ ਨੂੰ ਹੁੰਦਾ ਵੀ ਇਨਾਮ ਲਈ ਕੁਛ ਵੀ ਕੀਤਾ ਜਾਵੇ, ਉਹ ਇਹੋ ਜਿਹੇ ਵੀ ਸਾਹਿਤਕਾਰ ਬਥੇਰੇ ਪਏ ਨੇ ਜਿਹੜੇ ਇਨਾਮਾਂ ਲਈ ਜੁਗਾੜ ਕਰਦੇ ਫਿਰਦੇ ਨੇ, ਟਿਕਟਾਂ ਉਹ ਝੜ ਜਾਣਗੇ, ਉਹ ਪਿੱਛੇ ਹਟ ਜਾਣਗੇ। ਸਾਹਿਤਕਾਰਾਂ ਵਿੱਚ ਵੀ ਕਿਸ ਤਰ੍ਹਾਂ ਦਾ ਪਾਠ ਪੈ ਜੂਗਾ ਵੀ ਚੱਲ ਨਹੀਂ ਯਾਰ ਅਸਤਾ ਜਿਹੜੇ ਹੈਗੇ ਆ ਵੀ ਸਰਕਾਰ ਨਾਲ ਨੇੜੇ ਹੋ ਜਾਈਏ, ਉਹ ਜਾਣਖਾ ਲਈ ਵੀ ਹੋਣਗੇ, ਸਰਕਾਰ ਨੂੰ ਡਰ ਕਾਹਤੋਂ ਆ? ਵੱਡੀ ਚੀਜ਼ ਇਹੀ ਕਿ ਸਰਕਾਰ ਅਸੀਂ ਕਿਉਂ ਸਮਝਦੀ ਹੈ ਵੀ ਅਸੀਂ ਆਪਣੇ ਸਾਹਿਤਕਾਰਾਂ ਨੂੰ ਭੀਖ ਦੇ ਰਹੇ ਹਾਂ ਵੀ ਅਸੀਂ ਇਹਨਾਂ ਦੇ ਮਾਈ ਬਾਪ ਆ, ਕਿਉਂਕਿ ਜਦੋਂ ਇਹ ਫਰਮਾਨ ਜਾਰੀ ਕਰਨ ਦਾ ਮਤਲਬ ਤਾਂ ਮਾਈ ਬਾਪਾਂ ਨੂੰ ਨਹੀਂ ਹੋ ਜਾਂਦਾ ਨਾ, ਜਦਕਿ ਤੁਹਾਡਾ ਦੂਰ ਤੱਕ ਦਾ ਵੀ ਲੈਣਾ ਦੇਣਾ ਨਹੀਂ ਹੈਗਾ, ਉਹ ਅਗਲੇ ਇਨਾਮ ਜਿੱਤਦੇ ਆ, ਜਿੱਤ ਕੇ ਲੈਂਦੇ ਨੇ ਇਨਾਮ, ਤੇ ਤੁਸੀਂ ਜਿਹੜੇ ਕੌਣ ਹੁੰਦੇ ਉਹਨਾਂ ਨੂੰ ਕਹਿਣ ਵਾਲੇ? ਸਾਹਿਤਕਾਰ ਦੀ ਤਾਂ ਲਿਖਤ ਹੀ ਉਹ ਹੋਏਗੀ ਜੋ ਆਲੇ ਦੁਆਲੇ ਵਿਚਰਦਾ ਵੇਖ ਰਿਹਾ, ਬਦਲਦੀਆਂ ਪਰਿਸਥਿਤੀਆਂ ਦੇ ਵਿੱਚ ਕਿਵੇਂ ਸਮਾਜ ਬਦਲ ਰਿਹਾ, ਕਿਵੇਂ ਸਰਕਾਰਾਂ ਦੀ ਰਾਜਨੀਤੀ ਬਦਲ ਰਹੀ ਹੈ, ਕੀ ਉਹਦਾ ਪ੍ਰਭਾਵ ਪੈ ਰਿਹਾ, ਤਾਂ ਉਹਦੀ ਲਿਖਤ ਦੇ ਵਿੱਚੋਂ ਉਹ ਤੁਹਾਡੇ ਹੱਕ ਦੇ ਵਿੱਚ ਸੋਲੇ ਜੇ ਗਾਊਗਾ ਤਾਂ ਉਹ ਤਾਂ ਵਾਪਸ ਨਹੀਂ ਕਰੂਗਾ, ਫਿਰ ਉਹ ਜਿਹੜੇ ਗੈਰ ਜ਼ਮੀਰ ਵਾਲੇ ਬੰਦੇ ਆ, ਜਿਹੜੇ ਜ਼ਮੀਰ ਵਾਲੇ ਸਾਹਿਤਕਾਰ ਆ, ਉਹ ਕਿਉਂ ਅੱਗੇ ਆਉਣਗੇ ਜੀ ਜਦੋਂ ਤੁਸੀਂ ਪਹਿਲਾਂ ਹੀ ਸ਼ਰਤ ਰੱਖਤੀ? ਅਤੇ ਦੂਜੀ ਗੱਲ ਸ਼ਵਿੰਦਰ ਜੀ, ਇੱਕ ਮੇਰੇ ਮਾਇੰਡ ਦੇ ਵਿੱਚ ਹੋਰ ਚੀਜ਼ ਆਉਂਦੀ ਹੈ, ਸਵਾਲ ਇੱਕ ਹੋਰ ਸੀਗਾ, ਮੈਂ ਕਿਹਾ ਕਰ ਲਈਏ। ਨਵੀਂ ਸਿੱਖਿਆ ਨੀਤੀ ਵੀ ਕਿਤੇ ਨਾ ਕਿਤੇ ਤੁਸੀਂ ਦੇਖੋ ਵੀ ਕਿੱਧਰ ਨੂੰ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਫਾਇਦਾ ਜਿਹੜਾ ਹੈਗਾ ਇਹਦਾ ਹੋਇਆ? ਸਿੱਖਿਆ ਨੀਤੀ 'ਚ ਬਦਲਾਵ ਜਿਹੜੇ ਹੈਗੇ ਆ ਉਹ ਦੁਨੀਆ ਭਰ ਦੇ ਕੀਤੇ ਆ, ਕੀ ਨਜ਼ਰ ਆਉਂਦਾ ਤੁਹਾਨੂੰ? ਪੰਜਾਬ ਦੇ ਵਿੱਚ ਕੁਛ ਯੂਨੀਵਰਸਿਟੀਆਂ ਨੇ ਸਿੱਖਿਆ ਨੀਤੀ ਲਾਗੂ ਕਰਤੀ, ਕੁਛ ਨੇ ਹਲੇ ਨਹੀਂ ਕੀਤੀ, ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਹਲੇ ਲਾਗੂ ਨਹੀਂ ਕੀਤੀ ਹੈਗੀ ਇਹ ਜੀ, ਤੇ ਪੰਜਾਬ ਯੂਨੀਵਰਸਿਟੀ ਨੇ ਲਗਭਗ ਕਰ ਦਿੱਤੀ ਹੈ। ਇਹਦੇ ਵਿੱਚ ਵੀ ਮੇਨ ਚੀਜ਼ ਇਹੀ ਆ ਕਿ ਇੱਕ ਤਾਂ ਜਿਹੜੀ ਸਿੱਖਿਆ ਦਾ ਕੇਂਦਰੀਕਰਨ ਕਰਨਾ ਜੀ, ਸੋਸ਼ਲ ਸਾਇੰਸ ਦੇ ਵਿੱਚ ਜ਼ੀਰੋ ਕੀਤੀ ਹੋਈ ਇਹਨਾਂ ਨੇ ਜੀ, ਵੀ ਤਾਂ ਜੋ ਕਿ ਜੀ ਇਹ ਕਹਿ ਕੇ ਵੀ ਅਸੀਂ ਆਪਣੀ ਐਜੂਕੇਸ਼ਨ ਨੂੰ ਕਿੱਤਾ ਮੁਖੀ ਬਣਾਉਣਾ ਹੈਗਾ। ਹੁਣ ਕਿੱਤਾ ਮੁਖੀ ਮਤਲਬ ਕੀ ਹੁੰਦਾ? ਵੱਡੇ ਵੱਡੇ ਕਾਰਪੋਰੇਟ ਕੰਪਨੀਆਂ ਦੇ ਅਸੀਂ ਨਿਆਣੇ ਹੱਥ ਚੁੱਕ ਕੇ ਬਣਾਉਣੇ ਆ, ਉਹਨਾਂ ਵਿੱਚ ਕੋਈ ਸਮਾਜਿਕ ਸਰੋਕਾਰ ਨਾ ਹੋਵੇ, ਕੋਈ ਉਹਨਾਂ ਵਿੱਚ ਇਨਸਾਨੀ ਗੁਣ ਨਾ ਹੋਵੇ, ਉਹਨਾਂ ਦਾ ਕਿਸੇ ਸਾਹਿਤ ਸੱਭਿਆਚਾਰ ਦਾ ਕੋਈ ਲੈਣਾ ਦੇਣਾ ਨਾ ਹੋਵੇ, ਉਹਨਾਂ 'ਚ ਕੋਈ ਕੋਮਲ ਭਾਵਨਾ ਨਾ ਹੋਵੇ, ਬਸ ਉਹ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਦੇ ਕਲਿੰਦੇ ਬਣ ਜਾਣ। ਸੋ ਇਹਦਾ ਮੇਨ ਜਿਹੜਾ ਇਹ ਹੈਗਾ ਵਾ, ਬਸ ਇੰਨਾ ਕੁ ਇੱਕ ਚੀਜ਼ ਹੈਗੀ ਆ ਕਿ ਉਹਦੇ ਵਿੱਚ ਇਹ ਕਿਹਾ ਹੋਇਆ ਵੀ ਤੁਸੀਂ ਖੇਤਰੀ ਭਾਸ਼ਾਵਾਂ ਤਾਂ ਮਾਦਰੀ ਜ਼ਬਾਨ ਜਿਹੜੀ ਜ਼ਰੂਰ ਪੜ੍ਹਾਓ ਨਾਲ, ਹੈ ਨਾ, ਇਹ ਕਿਹਾ ਹੋਇਆ, ਪਰ ਉਹਦੇ ਵਿੱਚ ਵੀ ਕੋਈ ਜਿਹੜਾ ਇਹਨਾਂ ਦਾ ਲੌਜਿਕ ਉਹਦੇ ਪਿੱਛੇ ਸਾਇੰਟੀਫਿਕ ਰੀਜ਼ਨ ਨਹੀਂ ਕੰਮ ਕਰਦਾ, ਉਹਦੇ ਪਿੱਛੇ ਇਹਨਾਂ ਦਾ ਆਪਣਾ ਜਿਹੜਾ ਇੱਕ ਪਛਾਕੜਲੀ ਮਨੋਵਿਰਤੀ ਕੰਮ ਕਰਦੀ ਹੈ। ਲੇਕਿਨ ਜਿਹੜੀ ਟੋਟਲੀ ਸਿੱਖਿਆ ਵਾ, ਸਿੱਖਿਆ ਦੇ ਵਿੱਚ ਇਹਨਾਂ ਨੇ ਜਿਹੜੇ ਤਰਜ਼ ਦੀ ਬਣਾਈ ਗਈ ਆ ਉਹਦੇ ਵਿੱਚੋਂ ਸੋਸ਼ਲ ਸਾਇੰਸ ਨੂੰ ਮਨਫੀ ਕਰਕੇ ਜੀ, ਤੇ ਮਤਲਬ ਇਹ ਤੁਹਾਡੀ ਇਸ ਤਰ੍ਹਾਂ ਦਾ ਮਾਡਲ ਹੈਗਾ ਜਿਹਦੇ ਨਾਲ ਇਹੀ ਸਾਹਿਤਕਾਰ ਤਾਂ ਸ਼ਾਇਦ ਪੈਦਾ ਨਹੀਂ ਹੋ ਸਕੇਗਾ, ਮਤਲਬ ਜਾਂ ਔਰਗੈਨਿਕ ਜਿਹੜਾ ਆਪਾਂ ਕਹਿੰਦੇ ਹਾਂ ਕਲਾਕਾਰ, ਉਹ ਕਲਾਤਮਕਤਾ ਉਹ ਪਨਪਣ ਤੋਂ ਰੋਕਣ ਵਾਲੀ ਐਜੂਕੇਸ਼ਨ ਹੈਗੀ ਹੈ ਜਿਹੜੀ ਨਵੀਂ ਐਜੂਕੇਸ਼ਨ ਦੀ ਪਾਲਿਸੀ ਇਹਨਾਂ ਨੇ ਬਣਾਈ ਆ। ਦੂਜੇ ਪਾਸੇ ਜਿਹੜਾ ਫਿਰ ਆਏ ਦਿਨ ਇਹ ਸਿਲੇਬਸ ਚੇਂਜ ਕਰੀ ਜਾ ਰਹੇ ਨੇ, ਉਹ ਆਪਾਂ ਉਹਦੇ 'ਤੇ ਆਏ ਦਿਨ ਗੱਲ ਕਰਦੇ ਰਹੇ ਹੈਗੇ ਹਾਂ, ਉਹਦੇ ਵਿੱਚ ਵੀ ਇਹੀ ਆ ਕਿ ਜਿੰਨਾ ਅੰਧਕਾਰ ਵੱਲ ਛੁੱਟਿਆ ਜਾਵੇ, ਜਿੰਨਾ ਇਨਸਾਨ ਨੂੰ ਨਵੀਂ ਪੀੜ੍ਹੀ ਨੂੰ ਉਹਦੇ ਇਤਿਹਾਸ ਨਾਲ ਉਹ ਸੱਚ ਨਾਲ ਤੋੜਿਆ ਜਾ ਸਕੇ ਤੋੜੋ, ਜਿੰਨਾ ਮਿਥਿਹਾਸ ਦਾ ਜਿੰਨਾ ਕੂੜਾ ਕਰਕਟ ਆ ਉਹ ਦਿਮਾਗਾਂ 'ਚ ਭਰਿਆ ਜਾਵੇ ਉਹਨਾਂ ਵੱਧ ਤੋਂ ਵੱਧ ਭਰੋ। ਬਿਲਕੁਲ ਜੀ, ਹੁਣ ਗੁਆਂਢੀਆਂ ਦੀ ਗੱਲ ਕਰ ਲਈਏ, ਗੁਆਂਢੀ ਮੁਲਕ ਪਾਕਿਸਤਾਨ ਦੀ ਆਰਥਿਕ ਸੰਕਟ 'ਚ ਘਿਰਿਆ ਹੋਇਆ, ਬੜਾ ਮਹਿੰਗਾਈ ਦਾ ਦੌਰ ਜਿਹੜਾ ਹੈਗਾ ਉਹਨੇ ਅੱਗ ਲਾ ਰੱਖੀ ਹੈ ਪਾਕਿਸਤਾਨ ਦੇ ਵਿੱਚ, ਗੁਆਂਢੀ ਹੈ ਆਪਣਾ, ਕਿਹੋ ਜਿਹੇ ਹਾਲਾਤ ਨੇ ਹੁਣ ਪਾਕਿਸਤਾਨ ਦੇ ਜੀ, ਕੀ ਭਵਿੱਖ ਤੁਹਾਨੂੰ ਨਜ਼ਰ ਆ ਰਿਹਾ ਇਹਦਾ? ਗੁਆਂਢੀ ਵੀ ਆ, ਭਰਾ ਵੀ ਹੈ, ਪੰਜਾਬੀਆਂ ਦਾ ਤਾਂ ਵੀ ਭਰਾ ਵਾ ਵੀ ਪੰਜਾਬੀਆਂ ਦੀ ਜਿਹੜੀ ਵੱਡੀ ਗਿਣਤੀ ਵਾਲਾ ਉਹ ਹੈਗਾ ਵਾ ਮੁਲਕ ਹੈ, ਬਿਲਕੁਲ, ਜਿਹਦੇ ਵਿੱਚ 60% ਪੰਜਾਬੀ ਵੱਸਦੇ ਹੋਣ, ਤੇ ਉੱਥੇ ਤਾਂ ਫਿਰ ਚਿੰਤਾ ਵਾਧੀ ਹੋ ਜਾਂਦੀ ਹੈ, ਸਾਰਾ ਪੰਜਾਬ ਹੀ ਸਾਡਾ ਉੱਥੇ ਵੱਸਦਾ ਜਾਂ ਇਹ ਕਹਿ ਲਓ, ਬਿਲਕੁਲ ਜੀ, ਲਹਿੰਦੇ ਤੇ ਚੜ੍ਹਦੇ ਦੇ ਕੁਛ ਕੋਈ ਫਰਕ ਨਹੀਂ। ਸੋ ਉੱਥੇ ਹੁਣ ਇੱਕ ਤਾਂ ਚੀਜ਼ ਇਹ ਹੋਈ ਹੈ ਕਿ ਜਿਵੇਂ ਤੁਸੀਂ ਫਰਮਾਇਆ ਕਿ ਵਿੱਤੀ ਸੁਧਾਰਾਂ ਨਾਲ ਇਹ ਜੂਝ ਰਿਹਾ ਮੁਲਕ ਹੈਗਾ, ਵਿੱਤੀ ਸੰਕਟ ਨਾਲ ਜੂਝ ਰਿਹਾ ਮੁਲਕ ਹੈ, ਇਹਦੇ ਵਿੱਚ ਪਾਕਿਸਤਾਨ ਦੀ ਸੰਸਦ ਨੇ ਚੋਣ ਕਾਨੂੰਨਾਂ ਦੇ ਵਿੱਚ ਸੋਧ ਕਰਕੇ ਜੋ ਕਾਰਜਕਾਰੀ ਸਰਕਾਰ ਹੈਗੀ ਆ ਉਹਨੂੰ ਮਹੱਤਵਪੂਰਨ ਵਿੱਤੀ ਫੈਸਲੇ ਲੈਣ ਦੀ ਤਾਕਤ ਦੇ ਦਿੱਤੀ ਹੈ। ਇਸ ਤੋਂ ਇਲਾਵਾ ਚੋਣ ਪ੍ਰਕਿਰਿਆ ਨੂੰ ਜਿਹੜਾ ਨਿਰਪੱਖ ਤੇ ਪਾਰਦਰਸ਼ੀ ਬਣਾਉਣ ਦੀ ਗੱਲ ਵੀ ਆਖੀ ਗਈ ਹੈਗੀ ਹੈ, ਤੇ
ਇਹਦੇ ਨਾਲ ਚੋਣ ਸੋਧ ਬਿੱਲ 2023 ਸੰਸਦੀ ਮਾਮਲਿਆਂ ਬਾਰੇ ਮੰਤਰੀ ਹੈ ਮੁਰਤਜ਼ਾ ਜਾਵੇਦ ਅਬਾਸੀ ਨੇ ਪੇਸ਼ ਕਰ ਦਿੱਤਾ ਸੈਨੇਟ ਤੇ ਕੌਮੀ ਅਸੈਂਬਲੀ ਦੇ ਸਾਂਝੇ ਸੈਸ਼ਨ ਦੇ ਵਿੱਚ ਬਿੱਲ ਲਿਆਂਦਾ ਗਿਆ ਹੈ ਤੋ ਅਸੈਂਬਲੀ ਦਾ ਜਿਹੜਾ ਵਰਤਮਾਨ ਕਾਰਜਕਾਲ ਆ ਅਗਸਤ ਮਹੀਨੇ ਯਾਨੀ ਕਿ ਅਗਲੇ ਮਹੀਨੇ ਵਿੱਚ ਪੂਰਾ ਹੋਣ ਜਾ ਰਿਹਾ ਅਤੇ ਚੋਣਾਂ ਹੋਣੀਆਂ ਨੇ ਤਾਜ਼ਾ ਸੌਦਾ ਕਾਰਜਕਾਰੀ ਸਰਕਾਰ ਨੂੰ ਮੌਜੂਦਾ ਦਬੰਦੇ ਅਤੇ ਬਹੁਪੱਖੀ ਸਮਝੌਤਿਆਂ ਅਤੇ ਪ੍ਰੋਜੈਕਟਾਂ ਬਾਰੇ ਜਿਹੜਾ ਹੈਗਾ ਕਦਮ ਚੁੱਕਣ ਦੀ ਤਾਕਤ ਦਊਗੀ ਨਾਲ ਦੀ ਨਾਲ ਹੀ ਜਿਹੜਾ ਅੰਤਰਿਮ ਸਰਕਾਰ ਹੈ ਉਹਨੂੰ IMF ਵੱਲੋਂ ਮਿਲੇ $3 ਅਰਬ ਦੇ ਪੈਕੇਜ ਦੀ ਵਰਤੋਂ ਕਰਨ ਦੇ ਸਮਰੱਥ ਬਣਾਉਣ ਲਈ ਵੀ ਚੁੱਕਿਆ ਗਿਆ ਇਹਦੇ ਨਾਲ ਮੁਲਕ ਦੇ ਵਿੱਚ ਦਿਵਾਲੀਆ ਹੋਣ ਤੋਂ ਬਚੂਗਾ ਇਹ ਲੌਜਿਕ ਦਿੱਤਾ ਜਾ ਰਿਹਾ ਹੈਗਾ ਅਤੇ ਦੂਜੇ ਪਾਸੇ ਮੌਜੂਦਾ ਜਿਹੜੇ ਕਾਨੂੰਨ ਨੇ ਉਹਨਾਂ ਮੁਤਾਬਕ ਅੰਤਰਿਮ ਸਰਕਾਰ ਆਰਥਿਕ ਨੀਤੀਆਂ ਅਤੇ ਮਾਮਲਿਆਂ ਦੇ ਉੱਤੇ ਕੋਈ ਫੈਸਲਾ ਲੈ ਨਹੀਂ ਸਕਦੀ ਕਿਉਂਕਿ ਉਹ ਅੰਤਰਿਮ ਸਰਕਾਰ ਆ ਉਹਨੇ ਜਾਣਾ ਅਤੇ ਲੇਕਿਨ ਪਾਕਿਸਤਾਨ ਦੇ ਵਿੱਚ ਇੱਕ ਨਾ ਸਟਾਈਲ ਹੁੰਦਾ ਢੰਗ ਹੁੰਦਾ ਉੱਥੇ ਦਾ ਜਿਵੇਂ ਹੁਣ ਮੰਨ ਲਓ ਕਿ ਆਪਣੇ ਤਾਂ ਜਦੋਂ ਇਲੈਕਸ਼ਨ ਹੋਊਗੀ ਜਿਹੜੀ ਮੌਜੂਦਾ ਸਰਕਾਰ ਹੈ ਉਹੀ ਕੰਮ ਚਲਾਊ ਸਰਕਾਰ ਵਾਂਗੂ ਕੰਮ ਕਰੂਗੀ ਹੈ ਨਾ ਪਾਕਿਸਤਾਨ ਚ ਇੱਦਾਂ ਨਹੀਂ ਹੁੰਦਾ ਹੈਗਾ ਪਾਕਿਸਤਾਨ ਦੇ ਵਿੱਚ ਚਾਹੇ ਸੂਬਿਆਂ ਦੀ ਇਲੈਕਸ਼ਨ ਹੋਵੇ ਚਾਹੇ ਦੇਸ਼ ਦੀ ਇਲੈਕਸ਼ਨ ਹੋਵੇ ਕੌਮੀ ਇਲੈਕਸ਼ਨ ਹੋਵੇ ਉਹਦੇ ਵਿੱਚ ਇੱਕ ਕਾਰਜਕਾਰੀ ਸਰਕਾਰ ਚੁਣੀ ਜਾਂਦੀ ਤੇ ਉਹ ਕਾਰਜਕਾਰੀ ਸਰਕਾਰ ਵਿੱਚ ਆਮ ਤੌਰ ਤੇ ਜੇ ਸੂਬਿਆਂ ਦੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦੇ ਨੇ ਕਈ ਵਾਰ ਤੋਂ ਕਈ ਕਿਸੇ ਜ਼ਹੀਨ ਬੰਦੇ ਨੂੰ ਬਣਾਉਂਦੇ ਹੁੰਦੇ ਨੇ ਜਿਵੇਂ ਉਦਾਹਰਨ ਦੇ ਤੌਰ ਤੇ 5-10 ਸਾਲ ਪੁਰਾਣੀ ਗੱਲ ਹੈ ਉਦੋਂ ਉੱਥੇ ਸੂਬੇ ਦੇ ਮੁੱਖ ਮੰਤਰੀ ਜਿਹੜੇ ਬਣਾਏ ਗਏ ਸੀਗੇ ਉਹ ਬਣਾਏ ਗਏ ਸੀ ਨਜ਼ਮ ਸੇਠੀ ਨਜ਼ਮ ਸੇਠੀ ਬਹੁਤ ਵੱਡਾ ਪੱਤਰਕਾਰੀ ਦੇ ਵਿੱਚ ਨਾਂ ਹੈਗਾ ਕਾਰਜਕਾਰੀ ਮੁੱਖ ਮੰਤਰੀ ਤੇ ਫਰਾਈਡੇ ਟਾਈਮਸ ਦੇ ਐਡੀਟਰ ਹੈਗੇ ਨੇ ਤੇ ਬਹੁਤ ਉੱਥੇ ਟਾਕ ਸ਼ੋਅ ਦੇ ਵਿੱਚ ਇੱਕ ਵੱਡਾ ਨਾਂ ਹੈਗਾ ਉਹ ਇਸੇ ਤਰ੍ਹਾਂ ਨਾ ਕੋਈ ਕਿਸੇ ਨਾ ਕਿਸੇ ਬੰਦੇ ਨੂੰ ਚੁਣਿਆ ਜਾਂਦਾ ਪਰ ਇਹਨਾਂ ਦਿਨਾਂ ਦੇ ਵਿੱਚ ਸੀਗਾ ਵੀ ਜਿਹੜੀ ਕਾਰਜਕਾਰੀ ਸਰਕਾਰ ਬਣੂਗੀ ਕਾਰਜਕਾਰੀ ਪ੍ਰਧਾਨ ਮੰਤਰੀ ਉਹ ਇਸ ਸਮੇਂ ਪਾਕਿਸਤਾਨ ਦਾ ਜਿਹੜਾ ਵਿੱਤ ਮੰਤਰੀ ਹੈ ਇਸਹਾਕ ਡਾਰ ਉਹਨੂੰ ਬਣਾਇਆ ਜਾਊ ਇਸਹਾਕ ਡਾਰ ਬੜਾ ਭੈੜਾ ਕਿਸਮ ਦਾ ਬੰਦਾ ਬੜਾ ਡਿਕਟੇਟਰ ਬੰਦਾ ਤੇ ਇਮਰਾਨ ਦੇ ਵਿਰੋਧੀਆਂ ਨੂੰ ਨੁਕਰੇ ਲਾਉਣ ਦੇ ਵਿੱਚ ਵੀ ਉਹਦਾ ਰਿਹਾ ਹੈਗਾ ਵਾ ਉਹਨਾਂ ਖਾਂ ਉਸ ਤੋਂ ਵੀ ਵਿਗੜਿਆ ਹੋਇਆ ਹੈਗਾ ਸੋ ਇਸਹਾਕ ਡਾਰ ਨੇ ਹੁਣ ਇਹ ਕਿਹਾ ਹੈਗਾ ਕਿ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਹਾਲੇ ਤਾਂ ਫਿਰ ਚਰਚਾ ਹੋ ਰਹੀ ਹੈ ਐਵੇਂ ਇਹ ਖ਼ਬਰਾਂ ਨੂੰ ਉਛਾਲਿਆ ਜਾਂਦਾ ਹਾਲੇ ਤਾਂ ਅਸਲ ਵਿੱਚ ਸਲਾਹ ਮਸ਼ਵਰਾ ਚੱਲਦੇ ਆ ਬਾਅਦ ਵਿੱਚ ਕੋਈ ਇਹੋ ਜਿਹੀ ਗੱਲ ਹੈ ਕਿਉਂਕਿ ਐਕਸਪ੍ਰੈਸ ਟ੍ਰਿਬਿਊਨ ਦੇ ਅਨੁਸਾਰ ਡਾਰ ਦਾ ਨਾਂ ਉਦੋਂ ਚਰਚਾ ਵਿੱਚ ਆਇਆ ਸੀਗਾ ਐਕਸਪ੍ਰੈਸ ਟ੍ਰਿਬਿਊਨ ਪਾਕਿਸਤਾਨ ਦਾ ਅਖ਼ਬਾਰ ਹੈ ਕਿ ਜਦੋਂ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ਼ ਦੀ ਅਗਵਾਈ ਵਾਲੀ ਸਰਕਾਰ ਨੇ ਚੋਣ ਕਾਨੂੰਨ 2017 ਦੇ ਵਿੱਚ ਸੋਧ ਕਰਨ ਉੱਤੇ ਵਿਚਾਰ ਚਰਚਾ ਕੀਤੀ ਸੀ ਜਿਹੜਾ ਜੀਓ ਨਿਊਜ਼ ਹੈਗਾ ਉੱਥੇ ਦਾ ਉਹਦੇ ਨਾਲ ਡਾਰ ਨੇ ਕਿਹਾ ਕਿ ਉਹ ਕੁਝ ਨਿਯੁਕਤੀ ਉੱਤੇ ਲੀਡਰਸ਼ਿਪ ਦੇ ਫੈਸਲੇ ਨੂੰ ਸਵੀਕਾਰ ਕਰਨਗੇ ਪਰ ਨਾਲ ਹੀ ਕਾਰਜਕਾਰੀ ਵਿਵਸਥਾ ਦੀਆਂ ਸ਼ਕਤੀਆਂ ਨੂੰ ਜਿਹੜਾ ਉਹ ਵਧਾਇਆ ਜਾਣਾ ਚਾਹੀਦਾ ਸੋ ਕਹਿਣ ਦਾ ਮਤਲਬ ਕੀ ਹੈ ਕਿ ਪਾਕਿਸਤਾਨ ਦੇ ਵਿੱਚ ਅਗਲੇ ਮਹੀਨੇ ਲਗਭਗ ਇਲੈਕਸ਼ਨ ਹੋਣੀ ਹੈ ਲਗਭਗ ਮੈਂ ਤਾਂ ਸ਼ਬਦ ਵਰਤ ਰਿਹਾ ਕਿਉਂਕਿ ਉੱਥੇ ਕੁਛ ਵੀ ਹੋ ਸਕਦਾ ਹੈਗਾ ਪਤਾ ਨਹੀਂ ਸੋ ਇਸ ਕਰਕੇ ਉੱਥੇ ਦੀ ਹੁਣ ਉਹ ਇਲੈਕਸ਼ਨ ਦੀ ਤਿਆਰੀ ਉਹ ਪ੍ਰੋਸੈਸ ਦੀ ਜਿਹੜੀ ਤਿਆਰੀ ਹੈ ਉਹਦੇ ਵਿੱਚ ਸਾਰਾ ਕੁਛ ਇਲਜਲ ਹੋ ਸ਼ਿਵਿੰਦਰ ਜੀ ਇਹ ਨਹੀਂ ਲੱਗਦਾ ਕਿ ਜਿਹੜਾ ਚਾਈਨਾ ਹੈਗਾ ਉਹ ਇਹਦੀ ਇਕਨੋਮੀ ਨੂੰ ਜਿਹੜਾ ਹੈਗਾ ਉਹ ਕਾਬੂ ਕਰਨ ਦੀ ਕੋਸ਼ਿਸ਼ ਕਰ ਰਿਹਾ ਜੱਫਾ ਮਾਰਨ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਖਬਰਾਂ ਇਹ ਵੀ ਆ ਰਹੀਆਂ ਨੇ ਪਾਕਿਸਤਾਨ ਤੋਂ ਕਿ ਚੀਨ ਜਿਹੜੇ ਪਾਕਿਸਤਾਨ ਦੇ ਊਰਜਾ ਸੰਸਾਧਨ ਨੇ ਉਹਨਾਂ ਨੂੰ ਖਰੀਦਣ ਦੀ ਫਿਰਾਕ 'ਚ ਆ ਜੀ ਅਤੇ ਪਾਕਿਸਤਾਨ ਪਹਿਲਾਂ ਹੀ ਕੰਗਾਲ ਹੋਇਆ ਪਿਆ ਅਤੇ ਜਿਹੜੀਆਂ ਇਹ ਚੀਨ ਨਾਲ ਇਹਦੇ ਅੱਛੇ ਰਿਲੇਸ਼ਨ ਨੇ ਚੀਨ ਦੀ ਕੋਸ਼ਿਸ਼ ਤਾਂ ਹੋਊਗੀ ਜਿਵੇਂ ਭਾਰਤ ਅਮਰੀਕਾ ਦੇ ਨੇੜੇ ਹੋਇਆ ਹੈਗਾ ਜੀ ਚੀਨ ਨੂੰ ਵੀ ਨੇੜੇ ਆਪਣਾ ਕੋਈ ਚਾਹੀਦਾ ਹੈਗਾ ਦੇ ਮੁਲਕ ਉਹ ਪਾਕਿਸਤਾਨ ਹੈਗਾ ਤੇ ਪਾਕਿਸਤਾਨ ਨੂੰ ਵੀ ਪਾਕਿਸਤਾਨ ਵੀ ਹੁਣ ਨਾ ਚਾਹੁੰਦਾ ਹੋਇਆ ਵੀ ਚੀਨ ਵੱਲ ਜਾਊਗਾ ਹੀ ਜਾਊਗਾ ਭਾਵੇਂ ਉਹਦੇ ਵਿੱਚ ਉਹ ਕੋਈ ਵੀ ਅੱਗੇ ਕੀਮਤ ਹੋਵੇ ਕਿਉਂਕਿ ਜੇ ਇਹ ਇਕੱਠੇ ਹੋ ਗਿਆ ਅਮਰੀਕਾ ਚੀਨ ਭਾਰਤ ਵੱਲ ਇੰਟਰਸਟ ਦਿਖਾਉਣ ਲੱਗ ਗਿਆ ਤੇ ਸਿੱਧੀ ਜਿਹੀ ਗੱਲ ਹੈ ਕਿ ਪਾਕਿਸਤਾਨ ਨੂੰ ਆਪਣਾ ਹੀ ਫਿਕਰ ਹੈ ਜਿਹੜਾ ਆਰਥਿਕ ਤੌਰ ਤੇ ਵੀ ਬੁਰਾ ਹਾਲ ਆ ਵਿੱਚ ਵਿੱਚ ਦੀ ਚੀਨ ਉਹਦੀ ਮਦਦ ਵੀ ਕਰਦਾ ਹੈਗਾ ਸੋ ਇਸ ਕਰਕੇ ਉਹਨੂੰ ਵੀ ਇੱਕ ਮੁਲਕ ਦਾ ਸਹਾਰਾ ਚਾਹੀਦਾ ਉਹ ਮੁਲਕ ਚੀਨ ਹੈ ਬਿਲਕੁਲ ਜੀ ਸਰਕਾਰੀ ਕੰਪਨੀਆਂ ਜੇ ਚੀਨ ਦੇ ਹੱਥ ਵਿੱਚ ਜਾਂਦੀਆਂ ਨੇ ਤਾਂ ਪਾਕਿਸਤਾਨ ਦਾ ਤਾਂ ਅੱਧੀ ਤੋਂ ਵੱਧ ਇਕਨੋਮੀ ਤਾਂ ਫਿਰ ਉਸੇ ਨੇ ਸੈੱਟ ਕਰਨੀ ਆ ਤੇ ਜੇ ਉਹ ਊਰਜਾ ਨਾਲ ਸੰਬੰਧਿਤ ਆ ਤਾਂ ਫਿਰ ਹੁਣ ਵੀ ਬਹੁਤ ਬੁਰਾ ਹਾਲ ਹੈ ਉਹਦਾ ਹੁਣ ਵੀ ਕਿਉਂਕਿ ਤੁਸੀਂ ਦੇਖੋ ਨਾ ਜੇ ਉਹ ਅਮਰੀਕਾ ਵੱਲ ਵੀ ਗਿਆ ਤਾਂ ਅਮਰੀਕਾ ਨੇ ਕਿਹੜਾ ਉਹਨੂੰ ਕੋਈ ਭਾਅ ਨਹੀਂ ਦਿੱਤੀ ਹੈਗੀ ਅਮਰੀਕਾ ਨੇ ਵੀ ਉਹਨੂੰ ਲੁੱਟਿਆ ਹੀ ਹੈ ਤੇ IMF ਵਗੈਰਾ ਜਦੋਂ ਵੀ ਉਹਨੂੰ ਕਰਜ਼ਾ ਦਿੰਦੇ ਆ ਮਿੰਨਤਾਂ ਕਰਾ ਕੇ ਦਿੰਦੇ ਹੈਗੇ ਨੇ ਤੇ ਨੱਕ ਨਾਲ ਲਕੀਰਾਂ ਕਢਾ ਕੇ ਦਿੰਦੇ ਹੈਗੇ ਨੇ ਸੋ ਹਾਲ ਦੀ ਘੜੀ ਤਾਂ ਪਾਕਿਸਤਾਨ ਦੇ ਵਿੱਚ ਪਾਕਿਸਤਾਨ ਇੱਕ ਉਸ ਪਗਾਰ ਤੇ ਪਹੁੰਚ ਚੁੱਕਾ ਜਿਹਨੂੰ ਆਪਾਂ ਕਹਿੰਦੇ ਨਾ ਵੀ ਇੱਕ ਡੈਡ ਹੋਣ ਤੇ ਆਇਆ ਹੋਵੇ ਕੋਈ ਨੇਸ਼ਨ ਖਤਮ ਹੋਣ ਤੇ ਆਇਆ ਹੋਵੇ ਉਸ ਤਰ੍ਹਾਂ ਦੀ ਹਾਲਤ ਤੇ ਪਾਕਿਸਤਾਨ ਪਹੁੰਚਿਆ ਹੋਇਆ ਹਾਲ ਜੀ ਸ਼ਿਵਿੰਦਰ ਜੀ ਅੱਜ ਦੀਆਂ ਚਰਚਿਤ ਖਬਰਾਂ ਤੇ ਟਿਕਾ ਟਿੱਪਣੀ ਲਈ ਬਹੁਤ ਬਹੁਤ ਧੰਨਵਾਦ ਜੀ ਸ਼ੁਕਰੀਆ ਜੀ ਬਹੁਤ ਧੰਨਵਾਦ
ਇਹ ਸਨ ਸੀਨੀਅਰ ਪੱਤਰਕਾਰ ਸ਼ਿਵਿੰਦਰ ਸਿੰਘ ਜੀ। ਕੁਝ ਖਬਰਾਂ ਜਿਹੜੀਆਂ ਅੰਤਰਰਾਸ਼ਟਰੀ ਪੱਧਰ 'ਤੇ ਭਾਰਤ ਦੇ ਨਾਲ ਜੁੜੀਆਂ ਹੋਈਆਂ ਉਹ ਤੁਹਾਡੀ ਨਜ਼ਰ ਕਰ ਰਹੇ ਹਾਂ। ਸਭ ਤੋਂ ਵੱਡੀ ਮਨੀਪੁਰ ਗੈਂਗਰੇਪ 'ਤੇ ਅਮਰੀਕਾ ਜਿਹੜਾ ਹੈਗਾ ਉਹ ਬੋਲਦਾ ਵੀ ਘਟਨਾ ਜਿਹੜੀ ਹੈ ਡਰਾਉਣ ਵਾਲੀ ਹੈ ਅਤੇ ਪੀੜਤਾਂ ਨੂੰ ਨਿਆਂ ਦਿਵਾਉਣ ਲਈ ਅਸੀਂ ਭਾਰਤ ਸਰਕਾਰ ਦੀਆਂ ਕੋਸ਼ਿਸ਼ਾਂ ਦਾ ਸਮਰਥਨ ਕਰਦੇ ਹਾਂ। ਇਹ ਕਹਿਣਾ ਜੀ ਵਿਦੇਸ਼ ਵਿਭਾਗ ਦਾ ਜਿਹੜਾ ਪ੍ਰਵਕਤਾ ਵਿਦਾਂਤ ਪਟੇਲ ਹੋਣਾ ਦਾ, ਅਤੇ ਉਹਨਾਂ ਦੀ ਕੋਸ਼ਿਸ਼ ਇਹੀ ਹੈ ਕਿ ਇਹਨਾਂ ਪੀੜਤ ਔਰਤਾਂ ਨੂੰ ਅਤੇ ਮਣੀਪੁਰ ਨੂੰ ਇਨਸਾਫ ਬਿਲਕੁਲ ਮਿਲੇ ਜੀ। ਅਤੇ ਇਹੀ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਅੰਤਰਰਾਸ਼ਟਰੀ ਪੱਧਰ 'ਤੇ ਭਾਰਤ ਦਾ ਨਾਂ ਜਿਹੜਾ ਹੈਗਾ ਉਹ ਚਮਕਾ ਵੀ ਦਿੰਦੀਆਂ ਨੇ ਅਤੇ ਮਿਟਾ ਵੀ ਦਿੰਦੀਆਂ ਨੇ। ਇਹ ਚੀਜ਼ ਜਿਹੜੀ ਹੈਗੀ ਆ ਅੱਖੋਂ ਪਰੋਖੇ ਨਹੀਂ ਕੀਤੀ ਜਾ ਸਕਦੀ। ਤਾਂ ਜੇਕਰ ਖੇਡ ਸਫ਼ੇ ਦੀ ਗੱਲ ਕਰੀਏ ਜੀ ਦੀ, ਤਾਂ ਕੁਝ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਮੇਜ਼ਬਾਨ ਸਪੇਨ ਤੋਂ ਹਾਰੀ ਭਾਰਤੀ ਹਾਕੀ ਟੀਮ, ਇਹ ਜਿਹੜੀ ਹੈ ਬੜੀ ਵੱਡੀ ਖਬਰ ਆ। ਭਾਰਤੀ ਮਹਿਲਾ ਹਾਕੀ ਹੈ ਜਿਹੜੀ ਉਹ 1-1 ਨਾਲ ਡਰਾ ਖੇਡ ਗਈ ਹੈ, ਪਰ ਜਿਹੜੀ ਮੈਨਜ਼ ਹਾਕੀ ਹੈ ਪੁਰਸ਼ ਜਿਹੜੇ ਹੈਗੇ ਆ ਉਹ ਹਾਰ ਗਏ ਆ ਜੀ ਸਪੇਨ ਦੇ ਕੋਲੋਂ। T20 'ਚ ਬਣਿਆ ਨਵਾਂ ਵਿਸ਼ਵ ਰਿਕਾਰਡ, ਮਲੇਸ਼ੀਆ ਦੇ ਗੇਂਦਬਾਜ਼ ਨੇ ਝਟਕੇ 7 ਵਿਕਟ ਜੀ। ਭਾਰਤ ਪਾਕ ਦਾ ਵਿਸ਼ਵ ਕੱਪ ਮੈਚ ਜਿਹੜਾ ਹੈਗਾ 1 ਦਿਨ ਪਹਿਲਾਂ ਹੋ ਸਕਦਾ, ਇਹ ਖਬਰਾਂ ਵੀ ਆ ਰਹੀਆਂ ਨੇ। 15 ਅਕਤੂਬਰ ਦੇ ਆਲੇ ਦੁਆਲੇ ਜਿਹੜਾ ਹੈਗਾ ਅਹਿਮਦਾਬਾਦ 'ਚ ਮੈਚ ਖੇਡਿਆ ਜਾਣਾ। ਅਮਰੀਕਾ ਦੇ ਪੱਕੇ ਵਾਸੀ ਸਨ ਸੁਰਿੰਦਰ ਸ਼ਿੰਦਾ, ਇਹ ਸਿਆਟਲ ਤੋਂ ਜਿਹੜੀ ਹੈਗੀ ਹੈ ਖਬਰ ਲੱਗੀ ਆ, ਉਹਨਾਂ ਦੇ ਚਾਹੁਣ ਵਾਲਿਆਂ ਨੇ ਜਿਹੜੀ ਹੈਗੀ ਆ ਇਹ ਖਬਰ ਸਾਂਝੀ ਕੀਤੀ ਹੈ ਜੀ। ਬਿਲਕੁਲ ਮਕਬੂਲ ਸਨ ਅੰਤਰਰਾਸ਼ਟਰੀ ਪੱਧਰ 'ਤੇ। ਅਤੇ ਆਰਥਿਕ ਖਬਰਾਂ ਦੇ ਵਿੱਚ ਸਹਾਰਾ ਰਿਫੰਡ ਲਈ ਨਿਵੇਸ਼ਕਾਂ ਕੋਲ ਹੋਣੇ ਚਾਹੀਦੇ ਹਨ ਜ਼ਰੂਰੀ ਦਸਤਾਵੇਜ਼। ਇੱਕ ਸ਼ਰਤ ਜਿਹੜੀ ਹੈਗੀ ਆ ਸਹਾਰਾ ਰਿਫੰਡ ਲਈ ਨਿਵੇਸ਼ਕਾਂ ਨੂੰ ਲਗਾ ਦਿੱਤੀ ਗਈ ਹੈ। ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਨਿਵੇਸ਼ਕਾਂ ਨੂੰ ਉਹਨਾਂ ਦਾ ਡੁੱਬਿਆ ਹੋਇਆ ਪੈਸਾ ਮਿਲਣ ਜਾ ਰਿਹਾ ਤਾਂ ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਹੈਗੀਆਂ ਉਹ ਵੇਖਣ ਨੂੰ ਮਿਲ ਸਕਦੀਆਂ ਨੇ। ਇਸੇ ਤਰ੍ਹਾਂ ਪੰਜਾਬ ਨਾਲ ਸੰਬੰਧਿਤ ਆਰਥਿਕ ਅਤੇ ਸਨਅਤ ਵਪਾਰ ਨਾਲ ਜੁੜੀ ਹੋਈ ਖਬਰ ਜਿਹੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪੰਜਾਬ 'ਚ ਯੂਰੀਆ ਖਾਦ ਦੀ ਜਿਹੜੀ ਆ ਉਹ ਭਾਰੀ ਕਿੱਲਤ ਪਾਈ ਜਾ ਰਹੀ ਹੈ ਅਤੇ ਕਿਸਾਨ ਜਿਹੜੇ ਆ ਉਹ ਬੜੇ ਪਰੇਸ਼ਾਨ ਨੇ। ਇਸੇ ਤਰ੍ਹਾਂ ਨਵੀਂ ਖੇਡ ਨੀਤੀ ਤਹਿਤ ਸਰੀਰਕ ਸਿੱਖਿਆ ਅਧਿਆਪਕਾਂ ਨੂੰ ਖੇਡ ਟੂਰਨਾਮੈਂਟ ਕਮੇਟੀਆਂ 'ਚੋਂ ਵਾਂਝੇ ਕਰ ਦਿੱਤਾ ਗਿਆ ਜੀ। ਇਹ ਨਵੀਂ ਸਿੱਖਿਆ ਨੀਤੀ ਹੈ ਜਿਹੜੀ ਇਹ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਸਰੀਰਕ ਸਿੱਖਿਆ ਅਧਿਆਪਕ ਜਿਹੜੇ ਹੈਗੇ ਆ ਉਹ ਹੋ ਸਕਦਾ ਸਰਕਾਰ ਖਿਲਾਫ਼ ਰੋਸ ਜਿਹੜਾ ਵੱਧ ਰਿਹਾ ਅਤੇ ਕੋਈ ਨਾ ਕੋਈ ਐਜੀਟੇਸ਼ਨ ਇਹ ਸ਼ੁਰੂ ਕਰ ਸਕਦੇ ਆ। ਆਪਣੇ ਆਪ ਦੇ ਵਿੱਚ ਵੱਖਰੀਆਂ ਵੱਖਰੀਆਂ ਖਬਰਾਂ ਜਿਹੜੀਆਂ ਹੈਗੀਆਂ ਉਹ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਅਤੇ ਆਖਰੀ ਖਬਰ ਜਾਂਦੇ ਜਾਂਦੇ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਿੱਲੀ ਦੀ ਅਦਾਲਤ ਵੱਲੋਂ ਟਾਈਟਲਰ ਨੂੰ 5 ਨੂੰ ਪੇਸ਼ ਹੋਣ ਦਾ ਹੁਕਮ ਕੀਤਾ ਗਿਆ ਜੀ। 84 ਸਿੱਖ ਨਸ਼ਲ ਕੁਸ਼ੀ ਮਾਮਲਾ ਸੀਗਾ ਇਹ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ 1984 ਸਿੱਖ ਕਤਲੇਆਮ ਦੌਰਾਨ ਪੁਲਬੰਗਸ ਇਲਾਕੇ 'ਚ 3 ਸਿੱਖਾਂ ਦੇ ਕਤਲ ਦੇ ਮਾਮਲੇ ਜਗਦੀਸ਼ ਟਾਈਟਲਰ ਨੂੰ 5 ਅਗਸਤ ਨੂੰ ਪੇਸ਼ ਹੋਣ ਦਾ ਹੁਕਮ ਸੁਣਾਇਆ ਜੀ। ਵਧੀਕ ਮੁੱਖ ਮੈਟਰੋਪੋਲੀਟਨ ਮੈਜਿਸਟਰੇਟ ਵਿਧੀ ਗੁਪਤਾ ਆਨੰਦ ਨੇ ਮਾਮਲੇ 'ਚ ਦੋਸ਼ ਪੱਤਰ ਬਾਰੇ ਨੋਟਿਸ ਲੈਣ ਤੋਂ ਬਾਅਦ ਉਕਤ ਆਦੇਸ਼ ਜਿਹੜਾ ਹੈਗਾ ਉਹ ਪਾਸ ਕੀਤਾ ਗਾ। ਅਤੇ ਇਹ ਸਨ ਅੱਜ ਦੀਆਂ ਚਰਚਿਤ ਖਬਰਾਂ। ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਸਮਾਂ ਹੋ ਰਿਹਾ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਸਾਡੇ ਨਾਲ ਰਹਿਣਗੇ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਜੀ ਢਿੱਲੋਂ। ਬਾਈ ਜੀ, ਨਵੀਂ DD15 ਚਲਾਉਂਦੇ ਜਾਂ ਪੈਕਾਰ, ਮੈਕਸਫੋਰਸ, ਕਮਿੰਸ ISX, ਵੋਲਵੋ, ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ ਕੁਇਕ ਟਰੱਕ ਲਿਊਬ, ਟਰੱਕ ਸਰਵਿਸਿੰਗ, ਵਾਹ ਬਈ ਵਾਹ। ਕੋਈ ਅਪੁਆਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। 2 ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW। ਕੁਇਕ ਟਰੱਕ ਲਿਊਬ, ਖੁਸ਼ ਹੋ ਕੇ ਪਰਤੋਗੇ। ਮੰਨ ਲਓ
कड़े चूड़ियां नगा वालिया सोनिया सोनिया मुंदरियां चुमके वालिया ते होर बथेरा कुछ। एसी ज्वेलर शटल विच हर हफ्ते नवी शिपमेंट आउंदी है। तुहाडे पसंद दे तुहाडे साइज मुताबिक गहने दो हफ्तियां विच तैयार करवा के दिंदे हन ते रिपेयर भी करदे हन। 24 कैरेट सोने दे बिस्कुट खरीद अते वेच सकदे हो। 100% प्योर गारंटी वाले गहने लैण लई पहुंचो 25416 100 फुट एवेन्यू साउथ ईस्ट कैंट। ओए मेरे वीर, मैनू बस एक गल दस दे भी आ जेड़ी तू ट्रैवलिंग करदा ते ओदे तो बाद फ्रेश रहना, एदा राज की है? एदा राज है अर्लिंगटन फ्यूल स्टॉप। अर्लिंगटन फ्यूल स्टॉप 1801 पाइनियर स्ट्रीट हाईवे एग्जिट 208 ते, जिथे तुहानू फ्री कॉफी, फ्री फैक्स सर्विस, फ्री ट्रक पार्किंग, रोटी, ठेका, लॉन्ड्री, शावर ते ट्रकां दा होर भी सामान आसानी नाल मिलेगा। हुणे कॉल करो 360-652-6066 यानी 360-652-6066। ए दो लोकेशनां तो सेवावां प्रदान करदे ने। सेकंड लोकेशन लॉस्ट हिल ट्रैवल सेंटर 14814 एलोम स्ट्रीट लॉस्ट हिल्स। फोन नंबर 6167943। ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? ਰੀਫਰੈਸ਼ ਟਰੈਵਲ ਪਲਾਜ਼ਾ TA ਮਡੇਰਾ ਐਗਜ਼ਿਟ 144 ਹਾਈਵੇ 99। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ ਐਟ 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ ਪਾਇਲਟ ਟਰੱਕ ਸਟਾਪ 99 ਐਂਡ ਟੈਫਟ ਹਾਈਵੇ ਤੇ।